PC24 RETV ਦੇ ਅੱਜ ਦੇ ਪ੍ਰੋਗਰਾਮ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਆਪ ਜੀ ਦਾ ਹੋਸਟ ਪਾਲ ਚੀਮਾ ਤੇ ਸਾਡਾ ਤੁਹਾਡਾ ਸਾਥ ਹੁਣ 1 ਘੰਟੇ ਰਹੂਗਾ। ਅੱਜ ਸੋਮਵਾਰ ਦੇ ਦਿਨ ਹੈ। ਇਮੀਗ੍ਰੇਸ਼ਨ ਫਰੰਟ ਦੇ ਉੱਤੇ ਬੜੀ ਵੱਡੀ ਖਬਰ ਆਈ ਹੈ ਜਿਹਦਾ ਬਹੁਤ ਸਾਰੇ ਲੋਕਾਂ ਨੂੰ ਸ਼ਾਇਦ ਪਹਿਲਾਂ ਹੀ ਪਤਾ ਹੋਣਾ। ਅਸੀਂ ਉਹਦੇ ਬਾਰੇ ਥੋੜ੍ਹਾ ਬਹੁਤਾ ਜ਼ਿਕਰ ਕਰਾਂਗੇ ਤੇ ਨਾਲ ਹੀ ਅਸੀਂ ਗੱਲ ਕਰਾਂਗੇ ਇਨਫਲੇਸ਼ਨ ਦੀ ਤੇ ਉਹਦੇ ਜਿਹੜੇ ਫਿਊਚਰ ਇਫੈਕਟ ਕੀ ਪੈ ਸਕਦੇ ਉਹਦੇ ਬਾਰੇ। ਹਾਊਸਿੰਗ ਬਾਰੇ ਕੋਈ ਗੱਲਬਾਤ ਤੁਹਾਡੇ ਨਾਲ ਕਰਨੀ ਚਾਹਾਂਗੇ ਪ੍ਰੋਗਰਾਮ ਦੇ ਦੌਰਾਨ। ਇਸ ਦੌਰਾਨ ਜੇ ਤੁਸੀਂ ਸਾਡੇ ਨਾਲ ਗੱਲਬਾਤ ਕਰਨੀ ਹੋਵੇ ਸਾਡੇ ਨਾਲ ਤੁਸੀਂ ਜੁੜ ਸਕਦੇ ਹੋ। ਸਾਡਾ ਪ੍ਰੋਗਰਾਮ ਇਸ ਵਕਤ IPTV ਦੇ ਚੈਨਲ ਉੱਤੇ ਪ੍ਰਕਾਸ਼ਿਤ ਕੀਤਾ ਜਾ ਰਿਹਾ ਜਿਹਦਾ ਨਾਮ ਵੌਇਸ ਆਫ ਰੀਅਲ estate ਤੇ PC24 ਰੀਅਲ estate ਜਿਹੜਾ ਕਿ ਪੰਜਾਬੀ ਲਾਈਵ ਚੈਨਲ ਦੀ ਕੈਟਾਗਰੀ ਤੁਸੀਂ ਇਹਨੂੰ ਦੇਖ ਸਕਦੇ ਹੋ। ਚੈਨਲ ਨੰਬਰ ਸਾਨੂੰ ਪਤਾ ਨਹੀਂ ਹੈ। ਸਾਡਾ ਪ੍ਰੋਗਰਾਮ ਇਸ ਵਕਤ ਟਿਕਟੋਕ ਤੋਂ ਇਲਾਵਾ ਫੇਸਬੁੱਕ ਦੇ ਉੱਤੇ PC24 RETV ਗਰੁੱਪ ਦੇ ਉੱਤੇ ਤੇ ਨਾਲ ਹੀ ਸਾਡੀ ਪਰਸਨਲ ਟਾਈਮਲਾਈਨ ਉੱਤੇ ਉਸ ਤੋਂ ਇਲਾਵਾ ਇਹ ਜਿਹੜਾ ਪ੍ਰੋਗਰਾਮ ਹੈ ਲਿੰਕਡਇਨ ਦੇ ਉੱਤੇ X ਦੇ ਉੱਤੇ ਵੀ ਇਸ ਵਕਤ ਇੱਕੋ ਸਮੇਂ ਪ੍ਰਕਾਸ਼ਿਤ ਕੀਤਾ ਜਾ ਰਿਹਾ ਪਲੱਸ YouTube ਦੇ ਚੈਨਲ PC24 RETV ਉੱਤੇ। ਅਸੀਂ ਤੁਹਾਨੂੰ ਕਹਾਂਗੇ ਕਿ ਸਾਡੇ ਚੈਨਲ ਨੂੰ ਤੁਸੀਂ ਭਰਵਾਂ ਹੁੰਗਾਰਾ ਦਿਓ ਤੇ ਉਹਨੂੰ ਜਾ ਕੇ ਉਹ 'ਤੇ ਆਪਣਾ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਸ਼ੇਅਰ ਕਰੋ ਆਪਣੇ ਦੋਸਤਾਂ ਮਿੱਤਰਾਂ ਨਾਲ। ਅਸੀਂ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਵੀ ਜਾਣਕਾਰੀ ਦੇਵਾਂਗੇ ਬਹੁਤ ਹੀ ਵਧੀਆ ਜਾਣਕਾਰੀ ਤੁਹਾਡੇ ਅੱਗੇ ਮੁਹੱਈਆ ਕਰਾਂਗੇ। ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਸਤਿਕਾਰ ਜੀ, ਨਿੱਘਾ ਪਿਆਰ। ਤੇ ਜਿਨ੍ਹਾਂ ਸਾਡੇ ਦਰਸ਼ਕਾਂ ਦੇ ਅੱਜ ਜਨਮ ਦਿਨ ਮਨਾਏ ਜਾ ਰਹੇ ਆ, ਸਾਲਗਿਰਾ ਮਨਾਈ ਜਾ ਰਹੀ ਹੈ, ਜਿਨ੍ਹਾਂ ਦੇ ਘਰ ਨਵਜਨਮੇ ਸ਼ਿਸ਼ੂ ਦਾ ਆਗਮਨ ਹੋਇਆ, ਜਿਨ੍ਹਾਂ ਨੇ ਆਪਣੇ ਮਕਾਨ ਦੀ ਕਲੋਜ਼ਿੰਗ ਕਰਾ ਲਿੱਤੀ ਹੈ, ਉੱਥੇ ਪਹੁੰਚ ਗਏ ਨੇ ਆਪਣੇ ਮਕਾਨ ਦੇ ਵਿੱਚ, ਤੇ ਜਿਨ੍ਹਾਂ ਨੇ ਆਪਣੇ ਘਰ ਦੀ ਜਿਨ੍ਹਾਂ ਨੇ ਆਪਣੀ ਆਮਦਨ ਦੀ ਇੱਕ ਢੁਕਵੀਂ ਇੰਸ਼ੋਰੈਂਸ ਲੈ ਲਿੱਤੀ ਹੈ ਤਾਂ ਕਿ ਉਹਨਾਂ ਦੇ ਪਰਿਵਾਰ ਨੂੰ ਕਿਸੇ ਅਣਸੁਖਾਵੇਂ ਹਾਲਾਤ ਦੇ ਦੌਰਾਨ ਕੋਈ ਮਾੜੇ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪਵੇ, ਤੁਹਾਨੂੰ ਲੱਖ ਲੱਖ ਮੁਬਾਰਕਬਾਦ ਅਸੀਂ ਦੇਣੀ ਚਾਹਾਂਗੇ। ਸਾਡੇ ਨਾਲ ਕਈ ਸਪਾਂਸਰ ਜੁੜਦੇ ਆ ਜਿਨ੍ਹਾਂ ਵਿੱਚੋਂ ਸਰਬਜੀਤ ਕੌਰ ਲੁੱਦੜ ਜਿਹੜੇ ਕਿ ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ ਦੇ ਮਾਲਕ ਨੇ ਜੀ। ਤੁਸੀਂ ਕਿਸੇ ਤਰ੍ਹਾਂ ਦੀ ਕੋਈ ਇੰਸ਼ੋਰੈਂਸ ਪਾਲਿਸੀ ਲੈਣੀ ਹੋਏ, RRSP ਬਾਰੇ ਗੱਲਬਾਤ ਕਰਨੀ ਹੋਏ, ਉਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। 416 879 3039 4168793039। ਉਸ ਤੋਂ ਇਲਾਵਾ ਅੰਮ੍ਰਿਤਪਾਲ ਸੂਰਾ ਸਾਹਿਬ ਨੇ ਜੀ, ਇਹ ਰੀਅਲ estate ਕਰਦੇ ਨੇ ਰੀਮੈਕਸ ਦੇ ਨਾਲ। ਇਹਨਾਂ ਨੂੰ ਤੁਸੀਂ ਮਿਲ ਸਕਦੇ ਹੋ। ਇਹ ਐਬਟਸਫੋਰਡ ਬ੍ਰਿਟਿਸ਼ ਕੋਲੰਬੀਆ ਵਿੱਚ ਪ੍ਰੈਕਟਿਸ ਕਰਦੇ ਹੈ। ਤੁਸੀਂ ਉੱਥੇ ਕੋਈ ਪ੍ਰੋਪਰਟੀ ਖਰੀਦਣੀ, ਮੈਨੇਜ ਕਰਨੀ ਜਾਂ ਰੈਂਟ ਕਰਨੀ ਹੋਏ ਜਾਂ ਪ੍ਰੀ ਕੰਸਟਰਕਸ਼ਨ ਦੇ ਵਿੱਚ ਹੱਥ ਪਾਉਣਾ ਹੋਏ ਤਾਂ ਇਹਨਾਂ ਨੂੰ ਤੁਸੀਂ 778 999 1531 ਤੇ ਕਾਲ ਕਰ ਸਕਦੇ ਹੋ। ਰੂਪਾਲੀ ਗੁਲਾਟੀ ਜੀ ਜਿਹੜੇ ਕਿ ਸਿਨਰਜੀ ਇਮੀਗ੍ਰੇਸ਼ਨ ਦੇ ਮਾਲਕ ਨੇ, ਜੋ ਕਿ 3465 ਪਲੈਟੀਨਮ ਡਰਾਈਵ ਸੂਟ I212 ਮਿਸੀਸਾਗਾ 'ਚ ਪਿਛਲੇ 23 ਸਾਲਾਂ ਤੋਂ ਇਹ ਸਥਾਪਿਤ ਨੇ ਜੀ। ਇਹਨਾਂ ਨੂੰ ਤੁਸੀਂ ਕਾਲ ਕਰਨੀ ਹੋਵੇ ਤਾਂ 4162680596। ਇਹ ਬੜੀ ਜਲਦੀ ਸਾਡੇ ਨਾਲ ਜੁੜਨਗੇ ਜੀ। ਇਹਨਾਂ ਦੇ ਪਰਿਵਾਰ ਨਾਲ ਕੋਈ ਦੁਰਘਟਨਾ ਹੋਈ ਹੈ, ਮਾੜੀ ਗੱਲ ਹੋਈ ਹੈ ਇਹਨਾਂ ਦੀ, ਜਿਸ ਕਰਕੇ ਇਹ ਕੁਝ ਦਿਨ ਸਾਡੇ ਨਾਲ ਨਹੀਂ ਜੁੜ ਸਕਦੇ। ਮਦਨ ਚੌਹਾਨ ਜੀ ਜਿਹੜੇ ਕਿ ਫਾਈਨੈਂਸ਼ੀਅਲ ਐਡਵਾਈਜ਼ਰ ਨੇ, 4166243210 ਤੇ ਇਹਨਾਂ ਨੂੰ ਸੰਪਰਕ ਕੀਤਾ ਜਾ ਸਕਦਾ। ਸੋ ਅਸੀਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਕਿ ਇਮੀਗ੍ਰੇਸ਼ਨ ਦੇ ਉੱਤੇ ਜੋ ਨਵੀਂ ਕਾਰਵਾਈ ਹੋ ਰਹੀ ਹੈ। ਉਹ ਕਹਿੰਦੇ ਹੈ ਕਿ ਲੋਕਾਂ ਦਾ ਪ੍ਰੈਸ਼ਰ ਜਿਹੜਾ ਇੰਨਾ ਕੁ ਪੈ ਗਿਆ ਸਰਕਾਰ ਉੱਤੇ ਕਿ ਸਰਕਾਰ ਨੂੰ ਹਾਰ ਕੇ ਇੱਕ ਕਦਮ ਚੱਕਣਾ ਪਿਆ। ਇੱਕ ਕੀ ਕਈ ਕਦਮ ਚੱਕਣੇ ਪਏ। ਪਿੱਛੇ ਜਿਹਦਾ ਇਹਨਾਂ ਨੇ ਜਿਹੜੇ ਨਵੇਂ ਸਟੂਡੈਂਟਸ ਹੈਗੇ ਆ ਉਹਨਾਂ ਵਾਸਤੇ ਕੋਈ ਲਿਮਿਟ ਇਨਕਰੀਜ਼ ਕਰ ਦਿੱਤੀ ਸੀ ਪੈਸੇ ਦੀ, 10 ਤੋਂ ਮੇਰੇ ਖਿਆਲ 22-23 ਡਾਲਰ ਕੀਤੀ ਸੀਗੀ। ਸਾਡੇ ਨਾਲ ਜਿਹੜੇ ਪਹਿਲਾਂ ਇਮੀਗ੍ਰੇਸ਼ਨ ਵਾਲੇ ਜੁੜਦੇ ਸੀ ਉਹ ਇਹਨਾਂ ਗੱਲਾਂ ਬਾਰੇ ਜਾਣਕਾਰੀ ਦਿਆ ਕਰਦੇ ਸੀਗੇ। ਸੋ ਹੁਣ ਇਹਨਾਂ ਨੇ ਇੱਕ ਰਿਸਟ੍ਰਿਕਸ਼ਨ ਲਾ ਦਿੱਤੀ ਹੈ ਕਿ ਕਿੰਨੇ ਕੁ ਵੀਜ਼ੇ ਇਹ ਜਾਰੀ ਕਰਨਗੇ ਇਸ ਸਾਲ ਤੇ ਅਗਲੇ ਸਾਲ। ਫਿਲਹਾਲ ਤੇ ਉਹਨਾਂ ਨੇ ਇਸ ਸਾਲ ਦੇ ਉੱਤੇ ਤਕਰੀਬਨ 35% ਕੈਪ ਰੇਟ ਲਗਾ ਦਿੱਤੀ ਹੈ। ਕਹਿੰਦੇ ਕਿ ਪਿਛਲੇ ਸਾਲ ਦੇ ਵਿੱਚ ਯਾਨੀ ਕਿ 2023 ਦੇ ਵਿੱਚ ਕੋਈ 5,60,000 ਵੀਜ਼ਾਜ਼ ਇਸ਼ੂ ਕੀਤੇ ਗਏ ਸੀ ਸਟੂਡੈਂਟਸ ਨੂੰ, ਤੇ ਹੁਣ ਉਹ ਘਟ ਕੇ ਜਿਹੜੇ ਸਟੱਡੀ ਪਰਮਿਟ ਹੈਗੇ ਆ 3,60,000 ਜਿਹੜਾ ਕਿ ਪਿਛਲੇ ਸਾਲ ਦਾ ਸਿਰਫ ਤੇ ਸਿਰਫ 35% ਹਿੱਸਾ ਦੱਸਿਆ ਜਾਂਦਾ ਹੁਣ ਇੰਪਲੀਮੈਂਟ ਹੋਏਗਾ। ਸੋ 3,60,000 5,60,000 ਤੋਂ ਸਿੱਧਾ ਥੱਲੇ ਆ ਕੇ 2 ਲੱਖ ਦਾ ਘਾਟਾ ਪੈ ਗਿਆ।
ਇਹ ਜਿਹੜੀ ਅਗਲੀ ਗੱਲ ਇਹ ਹੈ, ਇਹਨਾਂ ਨੇ ਪ੍ਰੋਵਿੰਸਿਸ ਦੇ ਹਿਸਾਬ ਦੇ ਨਾਲ, ਉਹਨਾਂ ਦੀ ਪਾਪੂਲੇਸ਼ਨ ਦੇ ਹਿਸਾਬ ਨਾਲ ਕਿ ਕਿਹੜੇ ਪ੍ਰੋਵਿੰਸ ਦੀ ਕਿੰਨੀ ਪਾਪੂਲੇਸ਼ਨ ਹੈਗੀ ਆ, ਉਹਦੇ ਹਿਸਾਬ ਨਾਲ ਵੀ ਕੁਝ ਪਾਬੰਦੀਆਂ ਲਗਾਈਆਂ, ਜਿਨ੍ਹਾਂ ਪਾਬੰਦੀਆਂ ਦੇ ਰਹਿਣ ਚੱਲਦੇ ਹੋਏ ਇਹ ਸੁਣਿਆ ਜਾ ਰਿਹਾ ਕਿ ਓਨਟਾਰੀਓ ਦੇ ਵਿੱਚ ਜਿਹੜੇ ਸਟੱਡੀ ਪਰਮਿਟ ਹੈ ਤਕਰੀਬਨ ਅੱਧੋ ਅੱਧ ਰਹਿ ਜਾਣਗੇ, ਕਿਉਂਕਿ ਇੱਥੇ ਜ਼ਿਆਦਾ ਲੋਡ ਆ ਸਟੂਡੈਂਟਸ ਦਾ ਓਨਟਾਰੀਓ ਪ੍ਰੋਵਿੰਸ ਦੇ ਵਿੱਚ। ਇਸ ਕਰਕੇ ਇਹਨੂੰ ਜ਼ਿਆਦਾ ਪਾਪੂਲੇਸ਼ਨ ਹੋਣ ਕਰਕੇ ਜ਼ਿਆਦਾ ਇਸ 'ਤੇ ਬ੍ਰੇਕ ਲੱਗ ਸਕਦੀ ਹੈ। ਸੋ ਇਹ ਜਿਹੜੀ ਘਾਟ ਕੀਤੀ ਜਾਣੀ ਹੈ, ਇਹਦੇ ਨਾਲ ਉਹ ਇਹ ਸੋਚਦੇ ਆ ਕਿ ਜਿਹੜਾ ਹਾਊਸਿੰਗ ਉੱਤੇ ਜਿਹੜਾ ਪ੍ਰੈਸ਼ਰ ਹੈ, ਜਿਹੜੇ ਟੈਂਪਰੇਰੀ ਵਰਕਰਸ ਆ ਰਹੇ ਆ, ਉਹ ਸਿਗਨੀਫੀਕੈਂਟਲੀ ਘਟ ਜਾਊਗਾ। ਇਹਨਾਂ ਨੂੰ ਲੱਗਦਾ ਕਿ ਬੜੀ ਅਨਸਸਟੇਨੇਬਲ ਗਰੋਥ ਹੋ ਰਹੀ ਸੀਗੀ, ਜਿਸ ਕਰਕੇ ਹੁਣ ਇਸ ਚੀਜ਼ ਨੂੰ ਨੱਪਣਾ ਜਿਹੜਾ ਬੜਾ ਹੀ ਇੰਪੋਰਟੈਂਟ ਹੋ ਗਿਆ। ਜਿਹੜੇ ਸਟੂਡੈਂਟਸ ਮਾਸਟਰਸ ਜਾਂ ਡਾਕਟਰਲ ਡਿਗਰੀ ਕਰ ਰਹੇ ਆ, ਅਤੇ ਉਸ ਤੋਂ ਇਲਾਵਾ ਐਲੀਮੈਂਟਰੀ ਐਂਡ ਸੈਕੰਡਰੀ ਐਜੂਕੇਸ਼ਨ ਜਿਹੜੀਆਂ ਨੇ ਉਹ ਕੈਪ ਦੇ ਵਿੱਚ ਇਨਕਲੂਡ ਨਹੀਂ ਕੀਤੀਆਂ ਜਾ ਰਹੀਆਂ। ਸੋ ਮਾਸਟਰਸ ਐਂਡ ਡਾਕਟਰਲ ਡਿਗਰੀ ਓਕੇ ਹੈ ਜੀ, ਐਲੀਮੈਂਟਰੀ ਐਂਡ ਸੈਕੰਡਰੀ ਐਜੂਕੇਸ਼ਨ ਆਰ ਨਾਟ ਇਨਕਲੂਡਡ ਇਨ ਦਾ ਕੈਪ। ਮੈਂ ਤੁਹਾਨੂੰ ਇੱਕ ਵਾਰੀ ਕਹਿਣਾ ਚਾਹੂੰਗਾ ਕਿ ਤੁਸੀਂ ਇਹ ਜਿਹੜੀ ਜਾਣਕਾਰੀ ਹੈ ਇੱਕ ਵਾਰੀ ਫਿਰ ਆਪਣੇ ਇਮੀਗ੍ਰੇਸ਼ਨ ਕੰਸਲਟੈਂਟ ਨਾਲ ਵੈਲੀਡੇਟ ਜ਼ਰੂਰ ਕਰ ਲਿਓ। ਮੈਂ ਕਿਸੇ ਗੱਲ ਦੀ ਕੋਈ ਗਰੰਟੀ ਜਾਂ ਵਾਰੰਟੀ ਨਹੀਂ ਲੈਂਦਾ ਕਿ 100% ਐਕੂਰੇਟ ਹੈ। ਅਸੀਂ ਜਿਹੜਾ ਡੇਟਾ ਪੜ੍ਹ ਰਹੇ ਹਾਂ IRCC ਦੇ ਵੈਬਸਾਈਟ ਤੋਂ ਲੈ ਕੇ ਪੜ੍ਹ ਰਹੇ ਹਾਂ, ਸਾਨੂੰ ਉਮੀਦ ਹੈ ਕਿ ਇਹ ਠੀਕ ਹੀ ਹੋਣਾ ਚਾਹੀਦਾ, ਪਰ ਫਿਰ ਵੀ ਕੰਸਲਟ ਯੂਅਰ ਇਮੀਗ੍ਰੇਸ਼ਨ ਕੰਸਲਟੈਂਟ ਫॉर ਐਗਜ਼ੈਕਟ ਡਿਟੇਲਸ। ਉਹਨਾਂ ਕੋਲ ਜ਼ਿਆਦਾ ਅਪਡੇਟਡ ਇਨਫੋਰਮੇਸ਼ਨ ਹੁੰਦੀ ਹੈ। ਕਹਿੰਦੇ ਕਿ IRCC ਜਿਹੜਾ ਐਲੋਕੇਟ ਕਰੂਗਾ ਅ ਪੋਰਸ਼ਨ ਆਫ ਕੈਪ ਟੂ ਈਚ ਪ੍ਰੋਵਿੰਸ ਐਂਡ ਟੈਰੀਟਰੀ, ਜਿਹੜੇ ਕਿ ਉਸ ਤੋਂ ਬਾਅਦ ਡਿਸਟਰੀਬਿਊਟ ਕਰਨਗੇ ਐਲੋਕੇਸ਼ਨ ਨੂੰ among their designated learning institutions। ਮਿਲਰ ਸਾਹਿਬ ਨੇ ਇਹ ਵੀ ਇੱਕ ਪੁਆਇੰਟ ਆਊਟ ਕੀਤਾ ਕਿ ਇੰਨੇ ਜ਼ਿਆਦਾ ਪ੍ਰਾਈਵੇਟ ਸਕੂਲ ਤੇ ਕਾਲਜ ਖੁੱਲ੍ਹ ਗਏ ਆ ਕਿ ਜਿਹੜੇ ਬਿਊਟੀ ਸੈਲੂਨ ਦੇ ਉੱਪਰ ਕੰਮ ਕਰ ਰਹੇ ਆ, ਜਿਨ੍ਹਾਂ ਦਾ ਕੰਮ ਸਿਰਫ ਇੱਕ ਡਿਗਰੀ ਚਰਨ ਆਊਟ ਕਰਨ ਲਈ ਆ, ਉਸ ਤੋਂ ਬਾਅਦ ਜਿਹੜੇ ਸਟੂਡੈਂਟਸ ਹੈਗੇ ਆ ਊਬਰ ਡਰਾਈਵਰਸ ਵਗੈਰਾ ਬਣ ਕੇ ਆਪਣੀ ਰੋਜ਼ੀ ਰੋਟੀ ਕਮਾ ਰਹੇ ਆ, ਦੇ ਆਰ ਸੀਕਿੰਗ ਬੈਕਗਰਾਊਂਡ ਐਂਟਰੀ ਇਨਟੂ ਕੈਨੇਡਾ। ਉਹ ਕਹਿੰਦੇ ਜੇ ਊਬਰ ਹੀ ਚਲਾਉਣੀ ਹੈ ਤਾਂ ਉਹਦੇ ਵਾਸਤੇ ਮੈਂ ਇੱਕ ਸੈਪਰੇਟ ਜਿਹੜੀ ਹੈ ਸਟਰੀਮ ਕੱਢ ਦਿੰਦਾ, ਉਹ ਜ਼ਿਆਦਾ ਵਧੀਆ ਰਹੂਗੀ ਰਾਦਰ ਦੈਨ ਕਿ ਅਸੀਂ ਇੱਦਾਂ ਪੁੱਠੇ ਤਰੀਕੇ ਨਾਲ ਐਜੂਕੇਸ਼ਨ ਨੂੰ ਐਕਸਪਲੋਇਟ ਕਰੀਏ। ਕੈਪ ਇੰਪਲੀਮੈਂਟ ਕਰਨ ਵਾਸਤੇ ਜਨਵਰੀ 22 2024 ਦੇ ਹਿਸਾਬ ਤੋਂ ਸ਼ੁਰੂ ਕਰਕੇ ਜਿਹੜੀ ਕਿ ਅੱਜ ਦੀ ਤਰੀਕ ਹੈ, ਹਰ ਇੱਕ ਵਰਕ ਜਿਹੜਾ ਸਟੱਡੀ ਪਰਮਿਟ ਜਿਹੜਾ ਹੈਗਾ ਉਹਦੀ ਜਿਹੜੀ ਐਪਲੀਕੇਸ਼ਨ ਸਬਮਿਟ ਕੀਤੀ ਜਾਊਗੀ IRCC ਇਮੀਗ੍ਰੇਸ਼ਨ ਰਿਫਿਊਜੀ ਇਜ਼ ਕੀ ਕਹਿੰਦੇ ਆ IRCC ਇਮੀਗ੍ਰੇਸ਼ਨ ਰਿਫਿਊਜੀ and citizenship Canada will also require an attestation letter from the province or a territory। So ਇਹ ਦੇਣਾ ਪੈਣਾ ਐਪਲੀਕੇਸ਼ਨ ਦੇ ਨਾਲ ਕਿ ਜੀ ਇਹ attestation letter ਦੇਣਾ ਪੈਣਾ। Provinces and territories are expected to establish a process for issuing attestation letters to students by no later than March 31st 2024। ਇੱਕ ਸੀਲਿੰਗ ਲਗਾ ਦਿੱਤੀ ਗਈ ਹੈ ਕਿ ਇਹ ਡੇਟਾ ਤੁਸੀਂ ਪ੍ਰੋਵਾਈਡ ਕਰੋ। ਇਹ ਜਿਹੜੇ ਮੇਜਰਸ ਹੈਗੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਕਿ ਇਹ 2 ਸਾਲ ਵਾਸਤੇ ਇੰਪਲੀਮੈਂਟ ਕੀਤੇ ਜਾਣੇ ਆ। 24 ਦਾ ਤਾਂ ਇਹਨਾਂ ਨੇ ਕੋਟਾ 3,60,000 ਤੇ ਫਿਕਸ ਕਰ ਦਿੱਤਾ। 2025 ਦਾ ਕੋਟਾ ਇਹ ਦੇਖਣਗੇ ਕਿ 2024 ਕਿੱਦਾਂ ਕਾਰਗਰ ਸਿੱਧ ਹੋਇਆ, ਉਹਨੂੰ ਇਵੈਲੂਏਟ ਕਰਕੇ 2025 ਦਾ ਕੋਟਾ ਜਿਹੜਾ ਉਹ ਰੱਖਿਆ ਜਾਏਗਾ। ਸਤੰਬਰ 1 2024 ਤੋਂ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਕੋਈ ਸਟੱਡੀ ਪ੍ਰੋਗਰਾਮ ਪਰਸੂ ਕਰ ਰਹੇ ਆ, ਜਿਹੜਾ ਕਿ ਇੱਕ ਕਰਿਕੂਲਮ ਲਾਇਸੈਂਸਿੰਗ ਅਰੇਂਜਮੈਂਟ ਦਾ ਹਿੱਸਾ ਹੈ, ਉਹ ਜਿਹੜੇ ਆ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਐਲੀਜੀਬਲ ਨਹੀਂ ਹੋਣਗੇ ਅਪੋਨ ਗ੍ਰੈਜੂਏਸ਼ਨ। ਉਹਨਾਂ ਨੂੰ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਨਹੀਂ ਦਿੱਤਾ ਜਾਏਗਾ ਗ੍ਰੈਜੂਏਸ਼ਨ ਕੰਪਲੀਟ ਕਰਨ ਤੋਂ ਪਹਿਲਾਂ। ਕਰਿਕੂਲਮ ਲਾਇਸੈਂਸਿੰਗ ਐਗਰੀਮੈਂਟ ਦੇ ਤਹਿਤ ਜਿਹੜੇ ਸਟੂਡੈਂਟਸ ਹੈਗੇ ਆ ਉਹ ਫਿਜ਼ੀਕਲੀ ਅਟੈਂਡ ਕਰਦੇ ਆ ਪ੍ਰਾਈਵੇਟ ਕਾਲਜ, ਜਿਹੜਾ ਕਿ ਲਾਇਸੈਂਸਡ ਸ਼ੁਦਾ ਹੈਗਾ ਕਿਸੇ ਐਸੋਸੀਏਟਿਡ ਪਬਲਿਕ ਕਾਲਜ ਦਾ ਕਰਿਕੂਲਮ ਡਿਲੀਵਰ ਕਰਨ ਵਾਸਤੇ। ਬੜੇ ਹੈਗੇ ਇੱਦਾਂ ਦੇ ਕਾਲਜ ਜਿਹੜੇ ਕਿ ਕਿਸੇ ਇੱਕ ਦੂਸਰੇ ਕਾਲਜ ਨੂੰ, ਜਿਹੜਾ ਕਿ ਪਬਲਿਕ ਕਾਲਜ ਹੈਗਾ, ਉਹਦੇ ਡਿਗਰੀਆਂ ਵਗੈਰਾ ਦੇਣ ਵਾਸਤੇ ਇੱਕ ਐਂਸੀਲਰੀ ਸੈਂਟਰਸ ਬਣ ਕੇ ਕੰਮ ਕਰ ਰਹੇ। ਇਹ ਜਿਹੜੇ ਪ੍ਰੋਗਰਾਮ ਹੈਗੇ ਆ, ਇਹਨਾਂ ਦੇ ਅੰਡਰ ਬਹੁਤ ਹੀ ਜ਼ਿਆਦਾ ਸਟੂਡੈਂਟਸ ਜਿਹੜੇ ਹੈਗੇ ਆ ਕੈਨੇਡਾ ਦੇ ਵਿੱਚ ਆਏ ਆ ਕੁਝ ਸਾਲਾਂ ਦੇ ਵਿੱਚ।
ਹਾਲਾਂਕਿ ਇਹਨਾਂ ਦੇ ਉੱਤੇ ਜਿਹੜੀ ਆਬਜ਼ਰਵੇਸ਼ਨ ਹੈਗੀ ਆ ਪਬਲਿਕ ਕਾਲਜ ਦੇ ਨਾਲੋਂ ਘੱਟ ਆ and they act as loopholes with regards to post graduation work permit eligibility. ਅਸੀਂ ਹੁਣੇ ਪਿੱਛੇ ਦੇਖਿਆ ਸੀ ਕਿ ਬਰੈਂਪਟਨ ਦੇ ਵਿੱਚ ਇੱਕ ਜਿਹੜਾ ਕਾਲਜ ਆ ਉਹਨੇ ਕਿੰਨੇ ਹੀ ਸਟੂਡੈਂਟ ਫੇਲ ਕਰ ਦਿੱਤੇ, ਜਦੋਂ ਪ੍ਰੈਸ਼ਰ ਪਿਆ ਤਾਂ ਉਹਨੇ ਪਾਸ ਵੀ ਕਰ ਦਿੱਤੇ ਤੇ ਕਈਆਂ ਨੂੰ ਆਲਟਰਨੇਟਿਵ ਐਗਜ਼ਾਮ ਵੀ ਦਿੱਤੇ ਦੇਣ ਲਈ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਇਹ ਕਰ ਦਿਓ। ਸੋ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਉਹ ਖਤਮ ਹੋ ਸਕਦੀਆਂ। ਇਹ ਇੱਕ ਸੋਚ ਆ, ਦੇਖਦੇ ਆ ਕਿੰਨਾ ਕੁ ਕਾਰਗਰ ਸਿੱਧ ਹੁੰਦੀ ਆ। ਮਾਸਟਰਸ ਜਿਹੜੇ ਗ੍ਰੈਜੂਏਟਸ ਮਾਸਟਰਸ ਐਂਡ ਅਦਰ ਸ਼ਾਰਟ ਗ੍ਰੈਜੂਏਟ ਲੈਵਲ ਪ੍ਰੋਗਰਾਮਸ ਜਿਹੜੇ ਆ ਉਹ ਵਿਲ ਬੀ ਐਲੀਜੀਬਲ ਟੂ ਅਪਲਾਈ ਫॉर 3 ਈਅਰ ਵਰਕ ਪਰਮਿਟ। 3 ਸਾਲ ਦਾ ਵਰਕ ਪਰਮਿਟ ਜਿਹੜੇ ਗ੍ਰੈਜੂਏਸ਼ਨ ਮਾਸਟਰਸ ਗ੍ਰੈਜੂਏਸ਼ਨ ਕਰ ਰਹੇ ਆ ਜਾਂ ਹੋਰ ਸ਼ਾਰਟ ਗ੍ਰੈਜੂਏਟ ਲੈਵਲ ਪ੍ਰੋਗਰਾਮ ਹੈਗੇ ਆ, ਉਹ ਬੜੀ ਜਲਦੀ ਹੀ 3 ਸਾਲ ਦੇ ਵਰਕ ਪਰਮਿਟ ਨੂੰ ਅਪਲਾਈ ਕਰਨ ਲਈ ਐਲੀਜੀਬਲ ਹੋ ਜਾਣਗੇ। ਕਰੰਟ ਕ੍ਰਾਈਟੇਰੀਆ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਉਹਦੇ ਹਿਸਾਬ ਨਾਲ the length of a post graduate work permit is based solely on a post graduation the length of a post graduation work permit is based solely on the length of an individual's study program, hindering masters graduates by limiting the amount of time they have to gain work experience and potentially transition to permanent residence. So ਜਿੰਨੀ ਕੋਰਸ ਦੀ ਲੈਂਥ ਹੈ ਉਸੇ ਹਿਸਾਬ ਨਾਲ ਵਰਕ ਪਰਮਿਟ ਦਿੱਤਾ ਜਾ ਰਿਹਾ, ਪਰ ਹੁਣ ਜਿਹੜੇ ਗ੍ਰੈਜੂਏਟਸ ਆਫ ਮਾਸਟਰਸ ਡਿਗਰੀ ਪ੍ਰੋਗਰਾਮਸ ਹੈਗੇ ਆ ਉਹ 3 ਸਾਲ ਦੇ ਵਰਕ ਪਰਮਿਟ ਲਈ ਅਪਲਾਈ ਕਰ ਸਕਣਗੇ ਤਾਂ ਕਿ ਉਹਨਾਂ ਨੂੰ ਇਨਫ ਵਰਕ ਐਕਸਪੀਰੀਅੰਸ ਹੋ ਸਕੇ ਇਨ ਆਰਡਰ ਫॉर them to transition into permanent resident. ਸੋ ਆਉਣ ਵਾਲੇ ਕੁਝ ਹਫ਼ਤਿਆਂ ਵਿੱਚ ਜਿਹੜੇ ਓਪਨ ਵਰਕ ਪਰਮਿਟ ਜਿਹੜੇ ਹੈਗੇ ਵਿਲ ਓਨਲੀ ਬੀ ਅਵੇਲੇਬਲ ਟੂ ਦਾ ਸਪਾਊਸਿਸ ਆਫ ਇੰਟਰਨੈਸ਼ਨਲ ਸਟੂਡੈਂਟਸ ਇਨ ਮਾਸਟਰਸ ਐਂਡ ਡਾਕਟਰਲ ਪ੍ਰੋਗਰਾਮਸ। ਸੋ ਜਿਹੜੇ ਸਟੂਡੈਂਟਸ ਮਾਸਟਰਸ ਤੇ ਡਾਕਟਰਲ ਪ੍ਰੋਗਰਾਮ ਵਿੱਚ ਐਨਰੋਲਡ ਹੈਗੇ ਆ ਉਹਨਾਂ ਦੇ ਸਪਾਊਸਿਸ ਨੂੰ ਹੀ ਓਪਨ ਵਰਕ ਪਰਮਿਟ ਦਿੱਤੇ ਜਾਣੇ ਆ। ਉਸ ਤੋਂ ਇਲਾਵਾ ਜਿਹੜੇ ਸਪਾਊਸਿਸ ਹੋਣਗੇ ਇੰਟਰਨੈਸ਼ਨਲ ਸਟੂਡੈਂਟਸ ਦੇ ਦੂਸਰੇ study program which including undergraduate and college programs will no longer be eligible. So ਇਹ ਜਿਹੜੀ ਗੱਲਬਾਤ ਹੈਗੀ ਆ ਇਹ ਸਾਡੇ ਕੋਲ ਇਮੀਗ੍ਰੇਸ਼ਨ ਰਿਫਿਊਜੀ ਐਂਡ ਸਿਟੀਜ਼ਨਸ਼ਿਪ ਕੈਨੇਡਾ ਜੋ ਵੀ IRCC ਕਹਿੰਦੇ ਆ ਉਹਦੇ ਹਵਾਲੇ ਨਾਲ ਅਸੀਂ ਪੇਸ਼ ਕਰਦੇ ਆ। ਤੇ ਇੱਕ ਕੋਟ ਦਿੱਤੀ ਹੈ ਜੀ ਜਿਹੜੇ ਆਪਣੇ ਮਿਲਰ ਸਾਹਿਬ ਹੈਗੇ ਆ ਆਨਰੇਬਲ ਮਿਲਰ ਸਾਹਿਬ, ਉਹਨਾਂ ਦੀ ਜਿਹੜੀ ਕੋਟ ਹੈ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਨੀ ਚਾਹਾਂਗੇ। ਉਹਦੇ ਹਿਸਾਬ ਨਾਲ ਕਹਿੰਦੇ ਜੀ ਇੰਟਰਨੈਸ਼ਨਲ ਸਟੂਡੈਂਟਸ ਆਰ ਵਾਈਟਲ ਟੂ ਕੈਨੇਡਾ ਐਂਡ enrich our communities. As such, we have an obligation to ensure that they have access to the resources they need for an enriching academic experience. In Canada today, this isn't always the case. Today, we are announcing additional measures to protect a system that has become so lucrative that it has opened a path for its abuse. Enough is enough. Through the decisive measures announced today, we are striking the right balance for Canada and ensuring the integrity of our immigration system while setting students up for the success they hope for. The Honorable Mark Miller, Minister of Immigration, Refugees and ਸਿਟੀਜ਼ਨਸ਼ਿਪ। ਸੋ ਇਹ ਉਹਨਾਂ ਦੀ ਜਿਹੜੀ ਅਨਾਊਂਸਮੈਂਟ ਹੈਗੀ ਆ ਮੈਂ ਕਹੂੰਗਾ ਕਿ ਬੜੀ ਹੀ ਵਧੀਆ ਅਨਾਊਂਸਮੈਂਟ ਹੈਗੀ ਆ। ਇਹ ਕਰਨਾ ਵੀ ਚਾਹੀਦਾ ਸੀਗਾ ਤਾਂ ਕਿ ਜਿਹੜਾ ਮਿਸਯੂਜ਼ ਹੈਗਾ ਉਹਨੂੰ ਕਰਬ ਕੀਤਾ ਜਾ ਸਕੇ। ਮਿਸਯੂਜ਼ ਦੇ ਨਾਲ ਕਈ ਲੋਕੀ ਜਿਹੜੇ ਆ ਉਹ ਐਕਸਪਲੋਇਟ ਹੁੰਦੇ ਆ, ਕਈਆਂ ਦਾ ਨੁਕਸਾਨ ਹੁੰਦਾ। ਇਹ ਅਸੀਂ ਆਮ ਹੀ ਦੇਖ ਰਹੇ ਹਾਂ ਕਿ ਥਾਂ ਥਾਂ ਦੇ ਉੱਤੇ ਇਮੀਗ੍ਰੇਸ਼ਨ ਕੰਸਲਟੈਂਟ ਇੰਡੀਆ ਦੇ ਵਿੱਚ ਖੁੱਲ੍ਹ ਗਿਆ। ਈਵਨ ਇੱਥੋਂ ਦੇ ਵੀ ਕਈ ਹੈਗੇ ਆ ਆਪਣੇ ਏਜੰਟਸ ਕੰਸਲਟੈਂਟ ਜਿਹੜੇ ਹੈਗੇ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਉੱਥੇ ਕਿਹਾ ਜੀ ਦਫ਼ਤਰ ਖੋਲ੍ਹੋ, ਏਜੰਟ ਬਣ ਕੇ ਬੰਦੇ ਧੱਕੋ ਤੇ ਅਸੀਂ ਉਹਨਾਂ ਨੂੰ ਸਾਂਭ ਲਵਾਂਗੇ। ਸੋ ਇਹ ਜਿਹੜੀ ਚੀਜ਼ ਹੈਗੀ ਆ ਇਹ ਗਲਤ ਹੈਗੀ ਆ। ਇਹਦੇ ਨਾਲ ਜੋ ਪ੍ਰੈਸ਼ਰ ਪਿਆ ਉਹ ਤਾਂ ਪਿਆ ਹੀ ਪਿਆ। ਹੁਣ ਪਤਾ ਨਹੀਂ ਕਿੰਨੀ ਜਲਦੀ ਇਹ ਪ੍ਰੈਸ਼ਰ ਘਟੂਗਾ। ਜਿਵੇਂ ਇਹ ਕਹਿੰਦੇ ਆ ਕਿ ਅਸੀਂ 1 ਸਾਲ ਇਹਨੂੰ ਮੋਨੀਟਰ ਕਰਾਂਗੇ, ਫਿਰ 2025 ਦੇ ਜਿਹੜੇ ਕੋਟਾਸ ਵਗੈਰਾ ਹੈਗੇ ਉਹ ਰਿਲੀਜ਼ ਕਰਾਂਗੇ। ਪਰ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਇੰਨੀ ਜਲਦੀ ਇਸ ਚੀਜ਼ ਬਾਰੇ ਕੋਈ ਗੱਲਬਾਤ ਸਮਝ ਆਉਣੀ ਹੈ ਕਿ ਇਹ ਡਾਟਾ ਉਹਨੂੰ ਪ੍ਰੈਡਿਕਟ ਕਰ ਸਕਣ। I think this is going to be a tough game,
for the Immigration and Refugees and Citizenship Canada Act. ਇਹਨਾਂ ਬਾਰੇ ਇੱਕ ਕੋਟ ਕਿਧਰੇ ਪੇਸ਼ ਕੀਤੀ ਗਈ ਹੈ। ਉਹ ਕਹਿੰਦੇ Miller has had harsh words for what he calls unscrupulous schools springing up to take advantage of the high tuition fees paid by foreign students without offering a solid education in return. This is so true. ਤੁਹਾਡਾ ਇਹਦੇ ਬਾਰੇ ਕੀ ਖਿਆਲ ਹੈ? ਤੁਸੀਂ ਕੀ ਸੋਚਦੇ ਹੋ ਕਿ ਇਹ ਜਿਹੜੇ ਮੈਜਰਸ ਕੀਤੇ ਜਾ ਰਹੇ ਹੈ ਇਹ ਠੀਕ ਨੇ ਕਿ ਇਹ ਗਲਤ ਨੇ? ਇਹ ਵੀ ਕਿਹਾ ਜਾਂਦਾ ਕਿ ਜਿਹੜੇ ਟਿਊਸ਼ਨ ਫਰੀਜ਼ਸ ਐਂਡ ਪ੍ਰੋਵਿੰਸ਼ੀਅਲ ਕੱਟਸ ਜਿਹੜੇ ਕੀਤੇ ਗਏ ਹੈ ਟੂ ਯੂਨੀਵਰਸਿਟੀਜ਼ ਐਂਡ ਕਾਲਜਿਸ, ਉਹਨਾਂ ਨੇ ਕਈ ਇੰਸਟੀਟਿਊਸ਼ਨ ਨੂੰ ਇੰਟਰਨੈਸ਼ਨਲ ਸਟੂਡੈਂਟਸ ਦੀ ਟਿਊਸ਼ਨ ਦੇ ਉੱਤੇ ਬੜਾ ਡਿਪੈਂਡੈਂਟ ਕਰ ਦਿੱਤਾ। ਜਿਹੜੇ ਕੱਟ ਕੀਤੇ ਗਏ ਹੈ ਉਹ ਕਹਿੰਦੇ ਆ ਕਿ ਉਹਨਾਂ ਨੂੰ ਹੋਰ ਜ਼ਿਆਦਾ ਸਟੂਡੈਂਟ ਰਿਕਰੂਟ ਕਰ ਰਹੇ ਆ ਕਿਉਂਕਿ 70% ਜਿੰਨੀਆਂ ਵੀ ਟਿਊਸ਼ਨ ਫੀਸ ਇਹਨਾਂ ਕੋਲ ਆਉਂਦੀਆਂ ਨੇ ਸਾਰੇ ਸਕੂਲਾਂ ਦੇ ਵਿੱਚ ਓਨਟਾਰੀਓ ਦੇ ਵਿੱਚ ਉਹ ਸਾਰੀਆਂ ਜਿਹੜੀਆਂ ਨੇ ਉਹਦਾ 70% ਹਿੱਸਾ ਜਿਹੜਾ ਇੰਟਰਨੈਸ਼ਨਲ ਸਟੂਡੈਂਟਸ ਦੇ ਕੋਲੋਂ ਆਉਂਦਾ। ਸੋ ਟਿਊਸ਼ਨ ਫੀਸ ਤੇ ਪ੍ਰੋਵਿੰਸ਼ੀਅਲ ਕੱਟਸ ਜਿਹੜੇ ਕੀਤੇ ਗਏ ਹੈ ਉਹਦੇ ਕਰਕੇ ਯੂਨੀਵਰਸਿਟੀਜ਼ ਤੇ ਕਾਲਜ ਜਿਹੜੇ ਆ ਵੱਧ ਤੋਂ ਵੱਧ ਇੰਟਰਨੈਸ਼ਨਲ ਸਟੂਡੈਂਟਸ ਨੂੰ ਭਰਤੀ ਕਰ ਰਹੇ ਆ। ਐਜ਼ ਆਫ ਟੁਡੇ 70% ਦੀ ਜਿਹੜੀਆਂ ਫੀਸਾਂ ਦਾ ਹਿੱਸਾ ਟਿਊਸ਼ਨ ਫੀਸਾਂ ਦਾ ਹਿੱਸਾ ਉਹ ਇੰਟਰਨੈਸ਼ਨਲ ਸਟੂਡੈਂਟਸ ਦੇ ਹਵਾਲੇ ਨਾਲ ਇਹਨਾਂ ਕੋਲ ਆ ਰਿਹਾ। ਤੋ ਮਿਲਰ ਸਾਹਿਬ ਨੇ ਇਹ ਵੀ ਕਿਹਾ ਕਿ ਗਵਰਨਮੈਂਟ ਜਿਹੜੀ ਹੈ ਉਹ ਸਟੂਡੈਂਟਸ ਨੂੰ ਸਕੂਲਾਂ ਦੇ ਵਿੱਚ ਬਾਹਰ ਕਰੋਗੇ ਜੀ that follow a private public model from accessing programs postgraduate work permits as of September 1. So ਇਹ ਰੋਕੇ ਜਾਣਗੇ ਕਿ ਕੋਈ ਜਿਹੜੀ ਇਹ ਨੈਕਸਸ ਹੈ ਬਿਟਵੀਨ ਪ੍ਰਾਈਵੇਟ ਐਂਡ ਪਬਲਿਕ ਕਾਲਜ ਕਿ ਠੀਕ ਹੈ ਤੂੰ ਲੈ ਲੈ ਇੰਨੀ ਫੀਸ ਤੂੰ ਰੱਖ ਲੈ ਇੰਨੀ ਮੈਨੂੰ ਦੇ ਦੇ। This is going to stop if everything goes as they say it will. So open work permit ਜਿਵੇਂ ਕਿਹਾ ਕਿ ਸਿਰਫ spouses of students enrolled in master and doctorate ਪੋਸਟ ਗ੍ਰੈਜੂਏਟ ਪ੍ਰੋਗਰਾਮ ਦੇ ਵਿੱਚ ਹੀ ਦਿੱਤਾ ਜਾਊਗਾ, ਅਦਰਵਾਈਜ਼ ਨਹੀਂ ਦਿੱਤਾ ਜਾਊਗਾ। ਉਹਨਾਂ ਦੀ ਜਿਹੜੀ ਇੱਕ ਕੋਟ ਸੀਗੀ ਮੈਂ ਉਹ ਕਿਧਰੇ ਕਹਿਣਾ ਚਾਹੁੰਦਾ ਸੀਗਾ ਪਰ ਮੈਨੂੰ ਹੁਣ ਉਹ ਲੱਭਣੀ ਨਹੀਂ ਕਿੱਥੇ ਹੈਗੀ ਆ। ਸੋ ਉਹਦੇ 'ਚ ਉਹਨਾਂ ਨੇ ਇਹੀ ਕਿਹਾ ਸੀਗਾ ਕਿ ਇਹ ਸਟੂਡੈਂਟ ਜਿਹੜੇ ਹੈਗੇ ਆ ਨਾ ਕਾਲਜ ਆ ਕੇ ਸਿਰਫ ਤੇ ਸਿਰਫ ਇਮੀਗ੍ਰੇਸ਼ਨ ਤੇ ਆਪਣਾ ਪਰਮਨੈਂਟ ਰੈਜ਼ੀਡੈਂਸ ਲੈਣ ਦੇ ਚੱਕਰ 'ਚ ਹੈਗੇ ਆ। ਇਟ ਇਜ਼ ਨਾਟ ਦਾ ਇੰਟੈਂਸ਼ਨ ਆਫ ਦਿਸ ਪ੍ਰੋਗਰਾਮ ਟੂ ਹੈਵ ਸ਼ੈਮ commerce degrees or business degrees that are sitting on top of a massage parlor that someone doesn't even go to and then they come into the province and drive an Uber. बड़ी strong statement ਦਿੱਤੀ ਗਈ ਹੈ ਜੀ। ਸੋ ਇਹ ਜਿਹੜੀ ਹੈਗੀ ਹੈ ਇਹ ਮਿਲਰ ਸਾਹਿਬ ਦੀ ਸਟੇਟਮੈਂਟ ਜਿਹੜੀ ਹੈ ਇਹ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ ਵਰਡ ਬਾਈ ਵਰਡ ਕਿਉਂਕਿ ਇਹ ਸਾਡੇ ਸਾਹਮਣੇ ਇਸ ਵਕਤ ਪਈ ਹੈ। ਸੋ ਵਾਈ ਨੋਟ ਜਸਟ share it with you, so read it yourself. So it is not the intention of this program to have sham commerce degrees or business degrees that are sitting on top of massage parlor that someone doesn't even go to and then they come into the province and drive an Uber. If you need a dedicated channel for Uber drivers in Canada, I can design that, but that isn't the intention of the international student program. So ਹੁਣ ਪੈਸੇ ਪੂਸੇ ਕਮਾ ਲਿਆ ਜੀ, ਹੁਣ ਇਹਨਾਂ ਨੂੰ ਲੱਗਦਾ ਕਿ ਇਹਨੂੰ ਰੋਕਣਾ ਚਾਹੀਦਾ। What do you think? What is your thought process about ਇਹ ਜਿਹੜਾ ਅਸੀਂ ਗੱਲ ਕੀਤੀ ਹੈ? ਕੀ ਤੁਹਾਨੂੰ ਲੱਗਦਾ ਕਿ ਇਹਦੇ ਨਾਲ ਜਿਹੜਾ ਹਾਊਸਿੰਗ ਦੇ ਉੱਤੇ ਪ੍ਰੈਸ਼ਰ ਹੈ ਉਹ ਘਟ ਜਾਊਗਾ ਕਿ ਮਕਾਨ ਹੋਰ ਅਫੋਰਡੇਬਲ ਹੋ ਜਾਣਗੇ ਇਹਨਾਂ ਗੱਲਾਂ ਦੇ ਨਾਲ? ਤੁਹਾਡੀ ਜਿਹੜੀ ਥਾਟ ਹੈਗੀ ਆ ਸਾਡੇ ਲਈ ਬੜੀ ਇੰਪੋਰਟੈਂਟ ਹੈਗੀ ਹੈ। ਸੋ ਲੈਟਸ ਹੈਵ ਅ ਟਾਕ। ਤੁਸੀਂ ਦੱਸੋ ਕਿ ਕੀ ਕਰਨਾ, ਕਿੱਦਾਂ ਤੁਹਾਨੂੰ ਲੱਗਦਾ, ਕਿੱਦਾਂ ਨਹੀਂ ਲੱਗਦਾ। ਸੋ ਵੀ ਵਿਲ ਟਾਕ ਅਬਾਊਟ ਇਟ। ਸੋ ਐਨੀਵੇਜ਼ ਜੀ ਇਹ ਤਾਂ ਇੱਕ ਬੜੀ ਇੰਪੋਰਟੈਂਟ ਗੱਲ ਸੀ ਜਿਹੜੀ ਕਿ ਅਸੀਂ ਚਾਹੁੰਦੇ ਸੀ ਕਿ ਸਾਡੇ ਜਿਹੜੇ ਇਮੀਗ੍ਰੇਸ਼ਨ ਵਾਲੇ ਉਹ ਤੁਹਾਨੂੰ ਡਿਸਕਸ ਕਰਨ, ਬਟ ਅਨਫੋਰਚੂਨੇਟਲੀ ਸਾਡੇ ਕੋਲ ਇਸ ਵਕਤ ਉਹ ਹੈ ਨਹੀਂ ਗੇ, ਜਿਸ ਕਰਕੇ ਅਸੀਂ ਆਪਣੇ ਆਪ ਹੀ ਕੁਝ ਜਿਹੜਾ ਤੁਹਾਡਾ ਅੱਗੇ ਪੇਸ਼ ਕੀਤਾ। ਕੋਈ ਗਲਤੀ ਹੋਈ ਹੋਏ ਤਾਂ ਮਾਫੀ ਚਾਹੁੰਦੇ ਹਾਂ, ਪਰ ਇਹਨੂੰ ਡਾਟਾ ਨੂੰ ਜ਼ਰੂਰ ਵੈਲੀਡੇਟ ਕਰ ਲਿਓ। ਬਾਕੀ ਇਹ ਕਿਹਾ ਜਾ ਰਿਹਾ ਕਿ ਕਾਰ ਥੈਫਟ ਦਾ ਫੀਅਰ ਇੰਨਾ ਕੁ ਰੀਅਲ ਹੋ ਗਿਆ ਕਿ ਜਿਹੜੀ ਮਿਸਿਸਾਗਾ ਕਾਉਂਸਲ ਹੈਗੀ ਆ ਉਹ ਇਹ ਸੋਚ ਰਹੀ ਆ ਕਿ ਜਿਹੜੇ ਰੈਜ਼ੀਡੈਂਟਸ ਹੈਗੇ ਆ ਉਹਨਾਂ ਨੂੰ ਐਂਟੀ ਥੈਫਟ ਡਿਵਾਈਸਿਸ ਫ੍ਰੀ ਦੇ ਦਿੱਤੇ ਜਾਣ। ਹੁਣ ਐਂਟੀ ਥੈਫਟ ਡਿਵਾਈਸ ਦੇ ਵਿੱਚ ਤੁਸੀਂ ਇਹ ਨਾ ਸਮਝ ਲਿਓ ਕਿ ਤੁਹਾਨੂੰ ਹਾਈ ਕੁਆਲਿਟੀ ਗੈਜਟਸ ਮਿਲਣੇ ਆ।
ਜਾਂ ਸਟੀਅਰਿੰਗ ਲੌਕਸ ਮਿਲਣੇ ਆ। ਆਲ ਦੇ ਆਰ ਪਲੈਨਿੰਗ ਟੂ ਗਿਵ ਟੂ ਯੂ ਇਜ਼ ਦੋਜ਼ ਫੈਰਾਡੇ ਬੈਗਸ। ਫੈਰਾਡੇ ਬੈਗਸ ਇੱਕ ਇਹੋ ਜਿਹੀ ਚੀਜ਼ ਆ ਕਿ ਜੇ ਤੁਸੀਂ ਉਹਦੇ ਚਾਬੀਆਂ ਰੱਖਦੇ ਹੋ ਤਾਂ ਉਹ ਜਿਹੜਾ ਡੇਟਾ ਨੂੰ ਕਮਿਊਨੀਕੇਟ ਨਹੀਂ ਕਰਦੇ, ਸਿਗਨਲ ਜਿਹੜਾ ਕਮਿਊਨੀਕੇਟ ਨਹੀਂ ਹੁੰਦਾ ਕਾਰ ਦੇ ਨਾਲ। ਜਿਹੜੇ ਉਹ ਲਗਾਉਂਦੇ ਨਾ ਉਹ ਸਕੈਨਰ ਜੇ ਤੁਹਾਡੀ ਕਾਰ ਦੇ ਸਿਗਨਲ ਚੋਰੀ ਕਰਨ ਲਈ, ਉਹ ਨਹੀਂ ਹੋ ਸਕਦਾ। ਇਹ ਈਵਨ ਜੇ ਤੁਸੀਂ ਕਹਿੰਦੇ ਆ ਕਿ ਐਲੂਮੀਨੀਅਮ ਫਾਇਲ ਦੇ ਵਿੱਚ ਜਾਂ ਕਿਸੇ ਟਿਨ ਕੈਨ ਦੇ ਵਿੱਚ ਵੀ ਆਪਣੀਆਂ ਚਾਬੀਆਂ ਰੱਖ ਦੇਵੋ ਤਾਂ ਉਹਦੇ ਵਿੱਚ ਵੀ ਇਹ ਸਿਗਨਲ ਟਰਾਂਸਮਿਟ ਨਹੀਂ ਹੁੰਦਾ, ਕਾਰ ਦੇ ਵਿੱਚ ਚੋਰੀ ਨਹੀਂ ਕੀਤਾ ਜਾ ਸਕਦਾ। ਇਸ ਤੋਂ ਇਲਾਵਾ ਕੁਝ ਕਾਰਾਂ ਦੇ ਜਿਹੜੇ ਰਿਮੋਟਸ ਹੈਗੇ ਆ ਉਹਨਾਂ ਦੇ ਵਿੱਚ ਕੋਈ ਸੀਕੁਐਂਸ ਹੈਗੀ ਆ, ਜਿਹੜੇ ਤੁਸੀਂ ਜੇ ਉਹਨੂੰ ਕਲਿੱਕ ਕਰਦੇ ਹੋ ਲੈਕਸਸ RX 350 ਦੇ ਵਿੱਚ ਤੁਸੀਂ ਲੌਕ ਬਟਨ ਤੋਂ ਬਾਅਦ ਥੱਲੇ ਅਨਲੌਕ ਨੂੰ 2 ਵਾਰੀ ਕਲਿੱਕ ਕਰਦੇ ਹੋ ਤਾਂ ਇਟ ਡਿਸਕਨੈਕਟਸ ਇਟਸ ਸਿਗਨਲ ਕਮਿਊਨੀਕੇਸ਼ਨ ਵਿਦ ਦਾ ਵਹੀਕਲ, ਤੇ ਤਾਂ ਕਿ ਉਹ ਸਿਗਨਲ ਚੋਰੀ ਨਹੀਂ ਹੋ ਸਕਦਾ। ਸੋ ਇਹ ਕੁਝ ਮੈਜਰਸ ਹੈਗੇ ਆ ਜਿਹੜੇ ਲਗਾਏ ਗਏ ਆ। ਬਟ ਡੂ ਯੂ ਥਿੰਕ ਦਿਸ ਇਜ਼ ਗੋਇੰਗ ਟੂ ਸਟਾਪ ਥੀਵਸ ਫਰੋਮ ਸਟੀਲਿੰਗ ਦਾ ਕਾਰ? ਮੇਰੀ ਜਦੋਂ ਦੂਸਰੀ ਲੈਕਸਸ ਚੋਰੀ ਹੋਈ ਸੀਗੀ ਤੇ ਉਦੋਂ ਤੇ ਮੇਰੀਆਂ ਚਾਬੀਆਂ ਵੈਸੇ ਹੀ ਫੈਰਾਡੇ ਬਾਕਸ 'ਚ ਪਈਆਂ ਸੀਗੀਆਂ। ਸੋ ਨੋ ਵੇ ਦੇ ਕੁਡ ਸਟੀਲ ਦਾ ਸਿਗਨਲ ਬਟ ਦੇ ਪ੍ਰਾਈਡ ਓਪਨ ਦ ਡੋਰ। ਇਹ ਹੈ ਕਿ ਥੋੜ੍ਹਾ ਜਿਹਾ ਇਹਨਾਂ ਨੂੰ ਜਿਹੜਾ ਜ਼ੋਰ ਲਾਉਣਾ ਪਊਗਾ। ਇਟ ਟੁਕ ਦਾ ਮੋਰ ਦੈਨ 1.5 hour ਟੂ ਸਟੀਲ ਮਾਈ ਕਾਰ ਵਿਦਆਊਟ ਦਾ ਸਿਗਨਲ, ਜਦ ਕਿ ਸਿਗਨਲ ਦੇ ਨਾਲ ਤੇ ਬੜੀ ਜਲਦੀ ਚੋਰੀ ਹੋ ਜਾਂਦੀ ਹੈ। ਪਰ ਉਸ ਤੋਂ ਇਲਾਵਾ ਅਸੀਂ ਇਹ ਵੀ ਦੇਖਿਆ ਕਿ ਇਹ ਲੋਕੀ ਜਿਹੜੇ ਆ ਆਪਣੀ ਐਂਟਰੀ ਨੂੰ ਤੁਹਾਡੇ ਮਕਾਨ 'ਚ ਫੋਰਸ ਕਰਕੇ, ਥ੍ਰੈਟ ਕਰਕੇ ਵੀ, ਵੈਪਨ ਦਿਖਾ ਕੇ ਤੁਹਾਡੇ ਕੋਲ ਚਾਬੀਆਂ ਚੁੱਪ ਕਰਕੇ ਲੈ ਕੇ ਜਾ ਰਹੇ। ਸੋ ਸਿਟੀ ਆਫ ਮਿਸਿਸਾਗਾ ਇਜ਼ ਪਲੈਨਿੰਗ ਟੂ ਡਿਸਟਰੀਬਿਊਟ ਫ੍ਰੀ ਫੋਬ ਬੈਗਸ ਔਰ ਫੈਰਾਡੇ ਬੈਗਸ। ਉਹ ਕਹਿੰਦੇ ਕਿ ਕਮਿਊਨਿਟੀ ਸੈਂਟਰ ਦੇ ਰੱਖ ਦਿੱਤੇ ਜਾਣਗੇ ਅਤੇ ਉੱਥੋਂ ਜਾ ਕੇ ਤੁਸੀਂ ਆਪਣਾ ਉਹਨਾਂ ਕੋਲ ਜਾ ਕੇ ਤੁਸੀਂ ਲੈ ਸਕਦੇ ਹੋ ਫੋਰ ਫ੍ਰੀ। ਅਤੇ ਪੀਲ ਪੁਲਿਸ ਨੇ ਰਿਕਮੈਂਡ ਕੀਤਾ ਕਿ ਜਿਹੜੇ ਬੈਗਸ ਹੈਗੇ ਆ ਇਹ ਜਿਹੜੇ ਆ ਇਹ ਚੰਗਾ ਇੱਕ ਜ਼ਰੀਆ ਹੋ ਸਕਦੇ ਆ ਕਾਰ ਥੈਫਟਸ ਨੂੰ ਡਿਸਕਰੇਜ ਕਰਨ ਲਈ। ਇਹ $10 ਤੋਂ $25 ਦੇ ਮਿਲਦੇ ਆ ਜੀ। ਹਾਲਾਂਕਿ ਜਿਹੜੇ ਐਡਵਾਂਸ ਵਰਜ਼ਨ ਹੈਗੇ ਆ $50 ਦੇ ਵੀ ਹੋ ਸਕਦੇ ਆ। ਪਰ ਕਹਿੰਦੇ ਆ ਕਿ ਚਾਬੀਆਂ ਅਤੇ ਤਾਲੇ ਤਾਂ ਸ਼ਰੀਫ ਲੋਕਾਂ ਲਈ ਹੁੰਦੇ ਆ, ਹਕੀਕਤ ਦੇ ਵਿੱਚ ਤੇ ਚੋਰਾਂ ਲਈ ਕੁਛ ਵੀ ਅਸੰਭਵ ਨਹੀਂ ਗਾ। ਉਹ ਤਾਂ ਜੋ ਉਹਨਾਂ ਨੇ ਕਰਨਾ ਸੋ ਕਰਨਾ ਹੀ ਕਰਨਾ। ਪਿਛਲੇ ਫੈਬਰਵਰੀ ਦੇ ਵਿੱਚ ਪਿਛਲੇ ਸਾਲ ਬਰੈਂਪਟਨ ਕੌਂਸਲ ਨੇ ਵੀ ਇਹ ਪਾਇਲਟ ਪ੍ਰੋਜੈਕਟ ਅਪਰੂਵ ਕੀਤਾ ਸੀਗਾ ਟੂ ਡਿਸਟਰੀਬਿਊਟ ਫੈਰਾਡੇ ਬੈਗਸ ਐਂਡ ਐਜੂਕੇਸ਼ਨਲ ਮਟੀਰੀਅਲ ਟੂ ਰੈਜ਼ੀਡੈਂਟਸ ਇਨ 5 ਏਰੀਆਜ਼ ਅਕ੍ਰੋਸ ਦੀ ਸਿਟੀ। ਸੋ ਹੁਣ ਜਿਹੜੀ ਹੈ ਮਿਸਿਸਾਗਾ ਦੇ ਵਿੱਚ ਵੀ ਇਹਨੂੰ ਕਿਹਾ ਜਾ ਰਿਹਾ। ਕਹਿੰਦੇ ਜੀ ਨਵੰਬਰ 30, 2023 ਤੱਕ ਕੋਈ 7,507 ਗੱਡੀਆਂ ਜਿਹੜੀਆਂ ਨੇ ਉਹ ਚੋਰੀ ਕੀਤੀਆਂ ਗਈਆਂ ਮਿਸਿਸਾਗਾ ਦੇ ਵਿੱਚ ਤੇ ਬਰੈਂਪਟਨ ਦੇ ਵਿੱਚ। ਪਿਛਲੇ 2019 ਦੇ ਵਿੱਚ ਇਹ ਸਿਰਫ ਤੇ ਸਿਰਫ 3062 ਸੀਗੀਆਂ। ਇਹ ਜਿਹੜਾ ਪੀਲ ਰੀਜਨਲ ਪੁਲਿਸ ਦਾ ਡੇਟਾ ਜੀ, ਉਹਦੇ ਹਿਸਾਬ ਨਾਲ ਇਹ ਗੱਲ ਕੀਤੀ ਜਾ ਰਹੀ ਹੈ। 11 ਮਹੀਨਿਆਂ ਦੇ ਵਿੱਚ 2023 ਦੇ ਜਿਹੜੀਆਂ ਰਿਪੋਰਟਡ ਥੈਫਟ ਨੇ ਉਹ ਆਲਰੇਡੀ 1000 ਜ਼ਿਆਦਾ ਸੀਗੀਆਂ ਬਾਈ ਪੀਲ ਪੁਲਿਸ ਇਨ ਆਲ ਆਫ 2022। ਸੋ ਇਹ ਜਿਹੜੀਆਂ ਥੈਫਟ ਹੈਗੀਆਂ ਨੇ ਜੀ, ਇੰਸ਼ੋਰੈਂਸ ਕੰਪਨੀਆਂ ਇਹਦੇ ਚਲਦੇ ਉਹਨਾਂ ਨੇ $500 ਦੇ ਸਰਚਾਰਜਿਸ ਠੋਕ ਦਿੱਤੇ ਆ ਡਰਾਈਵਰਾਂ ਉੱਤੇ ਔਨ ਸਮ ਮੋਸਟ ਕਾਮਨਲੀ ਸਟੋਲਨ ਵਹੀਕਲ। ਦੱਸੋ ਵੀ ਹੁਣ ਤੁਸੀਂ ਮਹਿੰਗੀ ਕਾਰ ਵੀ ਨਹੀਂ ਲੈ ਸਕਦੇ ਕਿਉਂਕਿ ਉਹ ਕਹਿੰਦੇ ਕਿ ਬਈ ਤੁਸੀਂ ਕਾਰ ਲਿੱਤੀ ਹੈ ਅਤੇ $500 ਸਾਨੂੰ ਹੋਰ ਦਿਓ। ਅਤੇ ਆਈ ਥਿੰਕ ਦਿਸ $500 ਇਜ਼ ਐਨੂਅਲ ਇਨਕਰੀਜ਼ ਨਾਟ ਮੰਥਲੀ ਇਨਕਰੀਜ਼। ਨੰਬਰ ਦੇ ਹਿਸਾਬ ਨਾਲ ਕਹਿੰਦੇ ਆ ਇੰਸ਼ੋਰੈਂਸ ਕੰਪਨੀ ਜਿਹੜੇ ਲਿੱਤੇ ਗਏ ਹੈ, ਕੈਨੇਡੀਅਨ ਇੰਸ਼ੋਰਰ ਨੇ $1 ਬਿਲੀਅਨ ਸਟੋਲਨ ਵਹੀਕਲ ਕਲੇਮ ਦਿੱਤੇ 2022 ਦੇ ਵਿੱਚ। $1 ਬਿਲੀਅਨ। ਅਤੇ ਇੰਸ਼ੋਰੈਂਸ ਕੰਪਨੀ ਦਾ ਮਰ ਜਾਣਗੇ ਇਸ ਹਿਸਾਬ ਨਾਲ। ਉਹ ਤਾਂ ਪੈਸਾ ਕਮਾਉਣ ਲਈ ਬਣੀਆਂ, ਪੈਸਾ ਦੇਣ ਲਈ ਤਾਂ ਬਣੀਆਂ ਹੀ ਨਹੀਂ ਗਈ। ਦਿਸ ਇਜ਼ ਹਾਊ ਇੰਸ਼ੋਰੈਂਸ ਕੰਪਨੀਜ਼ ਓਪਰੇਟ। ਸੋ ਉਹਨਾਂ ਨੂੰ ਹੁਣ ਜਦੋਂ ਦੇਣੇ ਪੈ ਰਹੇ ਪੈਸੇ ਤਾਂ ਉਹਨਾਂ ਦੇ ਢਿੱਡ ਜਿਹੜੇ ਦੁਖਣੇ ਸ਼ੁਰੂ ਹੋ ਗਏ ਆ। ਜਦੋਂ ਢਿੱਡ ਦੁਖਣੇ ਸ਼ੁਰੂ ਹੋਏ ਆ ਤਾਂ ਭਾਈ ਕੀ ਕੀਤਾ ਜਾ ਸਕੇ। ਸੋ ਇਹ ਜਿਹੜੀ ਗੱਲ ਹੈਗੀ ਆ ਤੁਹਾਡੇ ਕੋਲ ਅਸੀਂ ਪੀਲ ਰੀਜਨ ਪੁਲਿਸ ਦੇ ਹਵਾਲੇ ਨਾਲ ਲੈ ਕੇ ਆਏ ਹਾਂ। ਆਟੋ ਥੈਫਟ ਹੋਈਆਂ ਜੀ 7,507 2023 ਦੇ ਵਿੱਚ 11 ਮਹੀਨੇ 'ਚ। ਜਨਵਰੀ 1 ਤੋਂ ਲੈ ਕੇ 30 ਨਵੰਬਰ ਤੱਕ, ਦਸੰਬਰ ਦਾ ਡੇਟਾ ਨਹੀਂਗਾ। ਜਨਵਰੀ 1 ਤੋਂ ਨਵੰਬਰ 30 2022 ਸੀਗੀਆਂ ਜੀ 5329 ਅਤੇ 2022 ਦੇ ਪੂਰੇ ਸਾਲ ਦੇ ਵਿੱਚ 6042 ਹੋਈਆਂ
ਤੇ 2021 ਦੇ ਵਿੱਚ 4149 ਕਾਰਾਂ ਚੋਰੀ ਹੋਈਆਂ। 2020 ਦੇ ਪੂਰੇ ਸਾਲ ਦੇ ਵਿੱਚ 3376। ਸੋ ਇਹ ਜਿਹੜੀ ਹੈ ਗੱਲ ਵੱਧਦੀ ਜਾ ਰਹੀ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਲੋਕਾਂ ਨੂੰ ਬੜੀ ਪਰੇਸ਼ਾਨੀ ਸਾਹਮਣੇ ਆ ਰਹੀ ਹੈ। ਸੋ ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲਵਾਂਗੇ ਤੇ ਬ੍ਰੇਕ ਤੋਂ ਬਾਅਦ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਜਿਹੜੀ ਸਾਡੇ ਕੋਲ ਕੋਈ ਮੌਰਗੇਜ ਦੇ ਰਿਲੇਟਡ ਇਨਫੋਰਮੇਸ਼ਨ ਹੈਗੀ ਹੈ ਉਹਦੇ ਬਾਰੇ, ਕਿ ਇਨਫਲੇਸ਼ਨ ਦੀ ਦਰ ਥੋੜ੍ਹੀ ਜਿਹੀ ਉੱਪਰ ਆਈ ਹੈ, ਵਧੀ ਹੈ ਪਹਿਲਾਂ ਨਾਲੋਂ। ਤੇ ਉਹਦੇ ਵਧੀ ਹੋਣ ਤੋਂ ਬਾਅਦ ਬੈਂਕ ਆਫ ਕੈਨੇਡਾ ਕੀ ਸੋਚ ਰਿਹਾ? ਤੁਹਾਨੂੰ ਕੀ ਲੱਗਦਾ ਕਿ ਬੈਂਕ ਆਫ ਕੈਨੇਡਾ ਕਿਹੜੇ ਪਾਸੇ ਨੂੰ ਕਰਵਟ ਲੈਣ ਵਾਲਾ? ਰੇਟ ਵਧਾਊਗਾ, ਸੇਮ ਰੱਖੂਗਾ ਜਾਂ ਘੱਟ ਕਰੂਗਾ? ਬੜੀ ਉਮੀਦ ਕੀਤੀ ਜਾ ਰਹੀ ਹੈ ਕਿ April ਦੇ ਦੌਰਾਨ ਜਿਹੜੀ April 'ਚ ਅਨਾਉਂਸਮੈਂਟ ਹੋਣੀ ਹੈ ਇਹਦੀ, ਬੈਂਕ ਆਫ ਕੈਨੇਡਾ ਇਜ਼ ਐਕਸਪੈਕਟਡ ਟੂ ਕੱਟ ਦਾ ਰੇਟਸ। ਇਜ਼ ਦੈਟ ਗੋਇੰਗ ਟੂ ਹੈਪਨ? ਵਾਟ ਡੂ ਯੂ ਥਿੰਕ? ਸੋ ਕਿਉਂਕਿ ਲੋਕਾਂ ਦਾ ਪੂਰਾ ਇਸ ਵਕਤ ਫੋਕਸ ਲੱਗਾ ਹੋਇਆ ਕਿ ਬੈਂਕ ਆਫ ਕੈਨੇਡਾ ਜਿਹੜੇ ਆ ਉਹ ਰੇਟ ਘਟਾਏ ਤੇ ਅਸੀਂ ਥੋੜ੍ਹਾ ਜਿਹਾ ਸੁੱਖ ਦਾ ਸਾਹ ਲਈਏ। ਜਿਹੜੀ ਹੁਣ ਪਹਿਲੀ ਅਨਾਉਂਸਮੈਂਟ ਆਉਣੀ ਹੈ ਉਹ ਇਹਨਾਂ ਦੀ ਆਉਣੀ ਹੈ ਆਪਣੀ 25 ਜਨਵਰੀ ਨੂੰ। 25 ਜਨਵਰੀ ਨੂੰ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਅਨਾਉਂਸਮੈਂਟ ਕਰਨੀ ਹੈ ਤੇ ਮੋਨਿਟਰੀ ਪਾਲਿਸੀ ਰਿਪੋਰਟ ਜਾਰੀ ਕਰਨੀ ਹੈ। ਉਸ ਤੋਂ ਬਾਅਦ ਜਿਹੜੀ ਮਾਰਚ 8 ਨੂੰ ਰਿਲੀਜ਼ ਕੀਤੀ ਜਾਣੀ ਹੈ ਸਿਰਫ ਇੰਟਰਸਟ ਰੇਟ ਅਨਾਉਂਸਮੈਂਟ। April 12 ਨੂੰ ਉਹ ਕੱਢਣਗੇ ਇੰਟਰਸਟ ਰੇਟ ਅਨਾਉਂਸਮੈਂਟ ਐਂਡ ਮੋਨਿਟਰੀ ਪਾਲਿਸੀ ਰਿਪੋਰਟ। ਇਹ ਦੋਨੇ ਚੀਜ਼ਾਂ ਜਿਹੜੀਆਂ ਨੇ ਆਲਟਰਨੇਟ ਕਰਦੀਆਂ ਨੇ। ਇੱਕ ਵਾਰੀ ਤਾਂ ਸਿਰਫ ਇੰਟਰਸਟ ਰੇਟ ਅਨਾਉਂਸਮੈਂਟ ਹੁੰਦੀ ਹੈ, ਦੂਜੇ ਵਾਰੀ ਮੋਨਿਟਰੀ ਪਾਲਿਸੀ ਵੀ ਨਾਲ ਕੀਤੀ ਜਾਂਦੀ ਹੈ, ਜਿਹੜੀ ਟਰੈਕ ਤੇ ਰੱਖਦੇ ਹੈ ਕਿ ਜੋ ਮੋਨਿਟਰੀ ਪਾਲਿਸੀਸ ਐਸਟੈਬਲਿਸ਼ ਕੀਤਾ ਗਿਆ ਸੀਗਾ ਉਹ ਹੋ ਵੀ ਰਿਹਾ ਕਿ ਨਹੀਂ ਹੋ ਰਿਹਾ। ਸੋ 25 ਜਨਵਰੀ, ਮਾਰਚ 8 ਤੇ 12 ਅਪ੍ਰੈਲ, ਇਹ ਤਿੰਨ ਜਿਹੜੀਆਂ ਡੇਟਾਂ ਨੇ ਇਹ ਇੰਪੋਰਟੈਂਟ ਰਹਿਣਗੀਆਂ ਕਿਉਂਕਿ ਇਹ ਡਿਟਰਮਿਨ ਕੀਤਾ ਜਾਊਗਾ ਕਿ ਬੈਂਕ ਆਫ ਕੈਨੇਡਾ ਕਿਹੜੇ ਪਾਸੇ ਨੂੰ ਇਹ ਆਪਣੀ ਕਰਵਟ ਬਦਲ ਰਿਹਾ। ਮਈ ਦੇ ਵਿੱਚ ਕੋਈ ਅਨਾਉਂਸਮੈਂਟ ਨਹੀਂ ਹੋਣੀ, ਫਰਵਰੀ ਦੇ ਵਿੱਚ ਕੋਈ ਅਨਾਉਂਸਮੈਂਟ ਨਹੀਂ ਹੋਣੀ, ਫਿਰ ਜਾ ਕੇ ਜੂਨ ਜੁਲਾਈ 'ਚ ਹੋਣੀ ਹੈ, ਫਿਰ ਅਗਸਤ 'ਚ ਨਹੀਂ ਹੋਣੀ, ਫਿਰ ਸਤੰਬਰ ਅਕਤੂਬਰ 'ਚ ਹੋਣੀ ਹੈ, ਨਵੰਬਰ 'ਚ ਨਹੀਂ ਹੋਣੀ। ਸੋ ਬੇਸਿਕਲੀ ਫੈਬਰਵਰੀ 'ਚ ਅਨਾਉਂਸਮੈਂਟ ਨਹੀਂ ਹੋਣੀ, ਮਈ 'ਚ ਨਹੀਂ ਹੋਣੀ, ਅਗਸਤ 'ਚ ਨਹੀਂ ਹੋਣੀ, ਨਵੰਬਰ 'ਚ ਨਹੀਂ ਹੋਣੀ। 8 ਅਨਾਉਂਸਮੈਂਟ ਇਹਨਾਂ ਨੇ ਕਰਨੀਆਂ ਹੁੰਦੀਆਂ ਸਾਰੇ ਸਾਲ ਦੇ ਵਿੱਚ। ਸੋ ਜਨਵਰੀ, ਮਾਰਚ, April, ਜੂਨ, ਜੁਲਾਈ, ਸਪਟੰਬਰ, ਅਕਤੂਬਰ ਤੇ ਦਸੰਬਰ। ਦਸੰਬਰ ਦੀ ਐਤਕੀ 6 ਤਰੀਕ ਨੂੰ ਹੋਣੀ ਹੈ। ਬੜੀ ਵਧੀਆ ਗੱਲ ਹੈ ਜੀ ਕਿ ਸੌਰੀ, ਇਹ ਮਾਫ ਕਰਨਾ ਮੈਂ ਡੇਟਾ ਗਲਤ ਪੜ੍ਹੀ ਜਾਣਾ, ਸ਼ਾਇਦ ਹਾਲੇ ਤੱਕ ਮੇਰੀ ਅੱਖ ਨਹੀਂ ਖੋਲ੍ਹੀ। ਜਨਵਰੀ 24 ਨੂੰ ਅਨਾਉਂਸਮੈਂਟ ਹੋਣੀ ਹੈ, ਮਾਫ ਕਰ ਦੇਣਾ ਜੀ। ਜਨਵਰੀ 24 ਨੂੰ ਅਨਾਉਂਸਮੈਂਟ ਹੋਣੀ ਹੈ 2024 ਦੀ, ਮਾਰਚ 6 ਨੂੰ ਹੋਣੀ ਹੈ ਉਸ ਤੋਂ ਬਾਅਦ, ਤੇ ਉਸ ਤੋਂ ਬਾਅਦ 10 April ਨੂੰ ਹੋਣੀ ਹੈ 2024 ਦੇ ਵਿੱਚ, ਜੂਨ 5 ਨੂੰ ਹੋਣੀ ਹੈ ਜੀ ਉਸ ਤੋਂ ਬਾਅਦ, ਜੁਲਾਈ 24 ਨੂੰ ਹੋਣੀ ਹੈ, ਸਤੰਬਰ 4 ਨੂੰ ਹੋਣੀ ਹੈ, ਅਕਤੂਬਰ 23 ਨੂੰ ਹੋਣੀ ਹੈ, ਦਸੰਬਰ 11 ਨੂੰ ਹੋਣੀ ਹੈ। ਸੋ ਫੈਬਰਵਰੀ 'ਚ ਨਹੀਂ ਹੋਣੀ, ਮਈ 'ਚ ਨਹੀਂ ਹੋਣੀ, ਅਗਸਤ 'ਚ ਨਹੀਂ ਹੋਣੀ, ਨਵੰਬਰ 'ਚ ਨਹੀਂ ਹੋਣੀ। ਸੋ ਫੈਬਰਵਰੀ, ਮਈ, ਅਗਸਤ, ਨਵੰਬਰ, 4 ਮਹੀਨੇ 'ਚ ਨਹੀਂ ਹੋਣੀ। ਸੋ 8 ਅਨਾਉਂਸਮੈਂਟ ਹੋਣਗੀਆਂ। ਪਹਿਲੀ ਅਨਾਉਂਸਮੈਂਟ 'ਚ ਇੰਟਰਸਟ ਰੇਟ ਤੇ ਮੋਨਿਟਰੀ ਪਾਲਿਸੀ ਜਾਰੀ ਕੀਤੀਆਂ ਜਾਣਗੀਆਂ। ਇਹ ਸਕੈਜੂਲ ਜਿਹੜਾ ਹੈਗਾ 2024 ਦਾ ਹੈਗਾ। ਸੋ ਵੇਖਦੇ ਹਾਂ ਕਿ ਜਿਹੜੇ ਡੇਟਾਜ਼ ਹੈਗੇ ਆ ਉਹ ਕਿੱਧਰ ਨੂੰ ਪੁਆਇੰਟ ਆਊਟ ਕਰਦੇ ਆ। ਜੁੜੇ ਰਹੋ PC24RETV ਨਾਲ। ਇੱਕ ਛੋਟੀ ਜਿਹੀ ਬ੍ਰੇਕ ਲੈ ਕੇ ਮੁੜ ਕੇ ਤੁਹਾਡੇ ਨਾਲ ਅਸੀਂ ਜੁੜਦੇ ਹਾਂ। ਜੈ ਹੋ ਨਾ। Are you thinking of selling your home? You are covered. From my experience of 14 plus years in the real estate industry, this is what I have come to know. There are 3 major concerns that any home seller would want their realtor to answer. Number 1, how much is their home worth? Number 2, how long will it take to sell their house? And number 3, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Cheema, broker with Remax Prime Properties. My phone number to call is 647-424-0358. Call me now and get moving. Are you thinking of a career change or adding another one to your portfolio? Well, you are thinking right.
Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today. ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਵਿੱਚ ਕੋਈ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ ਤਾਂ ਅੱਜ ਹੀ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ ਨੂੰ 778-999-1531 ਤੇ ਸੰਪਰਕ ਕਰੋ। ਉਹ ਐਬਟਸਫੋਰਡ, ਸਰੀ, ਕੋਕਿਟਲਮ, ਰਿਚਮੰਡ ਜਾਂ ਹੋਰ ਲਾਗ ਦੇ ਸ਼ਹਿਰਾਂ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਨ। ਇੱਕੋ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ 778-999-1531. Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Cheema, broker with Remax Prime Properties. My phone number to call is 647-424-0358. Call me now and get moving. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today. ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਵਿੱਚ ਕੋਈ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ ਤਾਂ ਅੱਜ ਹੀ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ ਨੂੰ 778-999-1531 ਤੇ ਸੰਪਰਕ ਕਰੋ। ਉਹ ਐਬਟਸਫੋਰਡ, ਸਰੀ, ਕੋਕਿਟਲਮ, ਰਿਚਮੰਡ ਜਾਂ ਹੋਰ ਲਾਗ ਦੇ ਸ਼ਹਿਰਾਂ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਨ। ਇੱਕੋ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ 778-999-1531. PC24RETV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਕੁਝ ਮੌਰਗੇਜ ਦੀ ਜਿਹੜੀ ਸਾਡੇ ਕੋਲ ਜਾਣਕਾਰੀ ਹੈਗੀ ਉਹਦੇ ਬਾਰੇ, ਪਰ ਉਸ ਤੋਂ ਪਹਿਲਾਂ ਅਸੀਂ ਹਮੇਸ਼ਾ ਤੁਹਾਡੇ ਨਾਲ ਇੱਕ ਛੋਟੀ ਜਿਹੀ ਜਾਣਕਾਰੀ ਸਾਂਝੀ ਕਰਨੀ ਚਾਹਾਂਗੇ ਜਿਹੜੀ ਕਿ ਅੱਜ ਦਾ ਜਿਹੜਾ ਡੇਟਾ ਹੈਗਾ ਕੀ ਕਹਿੰਦਾ।
ਸਿਸਟਮ ਕੀ ਬੋਲਦਾ ਅੱਜ ਬੇਸਿਕਲੀ, ਤੇ ਉਹਦੇ ਹਿਸਾਬ ਨਾਲ ਜਿਹੜੀ ਸਾਡੇ ਕੋਲ ਜਾਣਕਾਰੀ ਹੈਗੀ ਆ ਉਹਦੀ ਅਸੀਂ ਤੁਹਾਡੇ ਸਾਹਮਣੇ ਸਕਰੀਨ ਦੇ ਉੱਤੇ ਇਨਫੋਰਮੇਸ਼ਨ ਲੋਡ ਕਰ ਦਿੱਤੀ ਹੈ। ਤੁਸੀਂ ਦੇਖੋਗੇ ਕਿ ਇਹ ਜਿਹੜਾ ਡੇਟਾ ਤੁਹਾਡੇ ਸਾਹਮਣੇ ਸਕਰੀਨ ਤੇ ਹੈਗਾ, ਇਹ ਹੈਗਾ ਟੋਰਾਂਟੋ ਰੀਜਨਲ ਰੀਅਲ ਸਟੇਟ ਬੋਰਡ ਦੇ ਅੰਡਰ ਜਿੰਨੇ ਵੀ ਬੋਰਡ ਐਸੋਸੀਏਸ਼ਨ ਆਉਂਦੇ ਨੇ ਉਹਨਾਂ ਦੇ ਸੰਬੰਧ ਦੇ ਵਿੱਚ। ਇਹਦੇ ਹਿਸਾਬ ਨਾਲ ਅੱਜ ਦੀ ਤਰੀਕ ਦੇ ਵਿੱਚ ਕੋਈ 1112 ਮਕਾਨ ਜਿਹੜੇ ਆ ਵਿਕਣ ਲਈ ਆਏ, ਨਵੀਆਂ ਲਿਸਟਿੰਗਾਂ ਨੇ ਜੀ, ਇਹ ਨਿਊ ਲਿਸਟਿੰਗ ਹੈਗੀਆਂ ਨੇ। ਪ੍ਰਾਈਸ ਡਿਕਰੀਜ਼ ਜਿਹੜਾ ਹੋਇਆ ਕਿ 297 ਮਕਾਨਾਂ ਦਾ ਪ੍ਰਾਈਸ ਡਿਕਰੀਜ਼ ਹੋਇਆ, ਜਦ ਕਿ 40 ਪ੍ਰਾਪਰਟੀਆਂ ਨੇ ਪ੍ਰਾਈਸ ਇਨਕਰੀਜ਼ ਕੀਤੇ ਆਪਣੇ, 40 ਪ੍ਰਾਪਰਟੀਜ਼ ਨੇ ਆਪਣੇ ਪ੍ਰਾਈਸ ਇਨਕਰੀਜ਼ ਕੀਤੇ। ਤੇ ਇਹ ਪ੍ਰਾਪਰਟੀਆਂ ਨੇ ਪ੍ਰਾਈਸ ਜਿਹੜੇ ਆ ਇਹਦੇ 'ਚ ਜਿਹੜੇ ਇਨਕਰੀਜ਼ ਹੋਏ ਪ੍ਰਾਈਸ ਨੇ, ਇਹ ਜ਼ਰੂਰੀ ਨਹੀਂ ਕਿ ਸਾਰੇ ਸੇਲ ਵਾਸਤੇ ਨੇ। ਇਹਦੇ 'ਚ ਇਹਨਾਂ ਲਿਸਟਿੰਗਾਂ ਦੇ ਵਿੱਚ ਰੈਂਟਲ ਲਿਸਟਿੰਗਸ ਵੀ ਅਵੇਲੇਬਲ ਹੈਗੀਆਂ। ਪਰ ਜਿਹੜੇ ਮਕਾਨਾਂ ਨੇ ਰੇਟ ਚੱਕੇ ਆ ਉਹਨਾਂ ਦੇ ਵਿੱਚ ਕਈਆਂ ਨੇ 12 ਲੱਖ ਤੋਂ ਲੈ ਕੇ 13 ਸਵਾ 13 ਲੱਖ ਤੱਕ ਕੀਤਾ। ਸੋ ਕਿਸੇ ਨੇ 22 ਲੱਖ ਤੋਂ ਲੈ ਕੇ 23 ਸਾਢੇ 23 ਲੱਖ ਤੱਕ ਕੀਤਾ। ਸੋ ਇਹ ਇਨਕਰੀਜ਼ ਕੀਤੀ ਹੈ, ਕਿਸੇ ਨੇ 25 30 ਹਜ਼ਾਰ ਦੇ ਇਨਕਰੀਜ਼ ਕੀਤੇ ਆ। ਤੇ 308 ਮਕਾਨ ਜਿਹੜੇ ਆ ਉਹ ਵਿਕ ਗਏ ਆ ਜਿਨ੍ਹਾਂ ਤੇ ਕੰਡੀਸ਼ਨ ਲੱਗੀਆਂ ਹੋਈਆਂ। ਕੰਡੀਸ਼ਨ ਜਿਹੜੀਆਂ ਨੇ ਫਾਈਨੈਂਸ ਦੀਆਂ, ਹੋਮ ਇੰਸਪੈਕਸ਼ਨ ਦੀਆਂ ਹੋ ਸਕਦੀਆਂ। ਐਸਕੇਪ ਕਲੌਜ਼ ਦੇ ਨਾਲ ਵੀ ਤੁਸੀਂ ਦੇਖੋਗੇ ਕਿ ਕਹਿੰਦੇ ਆ ਕਿ 27 ਮਕਾਨ ਜਿਹੜੇ ਆ ਉਹ ਐਸਕੇਪ ਕਲੌਜ਼ ਨਾਲ ਵਿਕੇ ਆ, ਵਿਚ ਇਜ਼ ਵੈਰੀ ਸਟਰੇਂਜ। ਪਰ ਇਹ ਜ਼ਰੂਰੀ ਨਹੀਂ ਕਿ ਜਿਹੜੇ ਮਕਾਨ ਹੈਗੇ ਆ ਸਾਰੇ ਟੋਰਾਂਟੋ ਦੇ ਵਿੱਚ ਹੋਣਗੇ। ਇਹ ਮਕਾਨ ਗ੍ਰਿਮਸ ਵਿੱਚ ਹੈਗੇ ਆ, ਕਾਲਿੰਗਵੁੱਡ 'ਚ ਹੈਗੇ ਆ, ਨਾਇਗਰਾ ਫਾਲ 'ਚ ਹੈਗੇ ਆ, ਗ੍ਰੇਟਰ ਨੈਪਨੀ, ਬਰੌਕ, ਸੈਂਟਰ, ਵੈਲਿੰਗਟਨ ਵਗੈਰਾ ਇਲਾਕਿਆਂ ਦੇ ਵਿੱਚ ਹੈਗੇ ਆ, ਸੇਂਟ ਕੈਥਰੀਨ ਉੱਥੇ ਚੱਲਦਾ, ਜਿੱਥੇ ਕਿ ਕੰਡੀਸ਼ਨ ਲਗਾਈ ਜਾਂਦੀ ਆ ਕਿ ਜੀ ਜਦ ਤੱਕ ਸਾਡਾ ਮਕਾਨ ਨਹੀਂ ਵਿਕਦਾ ਅਸੀਂ ਅੱਗੇ ਮਕਾਨ ਕਲੋਜ਼ ਨਹੀਂ ਕਰਨਾ। ਸੋ ਉਹ ਐਸਕੇਪ ਕਲੌਜ਼ ਜਿਹੜੀ ਲਿੱਤੀ ਜਾਂਦੀ ਆ ਆਪਣੀ ਇੱਕ ਬਾਇਰ ਦੇ ਵੱਲੋਂ, ਸੌਰੀ ਸੈਲਰ ਫਿਰ ਐਸਕੇਪ ਕਲੌਜ਼ ਲੈਂਦੇ ਆ। ਉਹ ਕਹਿੰਦੇ ਆ ਕਿ ਠੀਕ ਹੈ ਭਾਈ, ਜੇ ਇਸ ਦੌਰਾਨ ਸਾਡੇ ਕੋਲ ਕੋਈ ਜ਼ਿਆਦਾ ਵਧੀਆ ਆਫਰ ਆ ਗਿਆ ਤੇ ਅਸੀਂ ਉਹ ਆਫਰ ਨੂੰ ਐਕਸੈਪਟ ਕਰਨ ਤੋਂ ਪਹਿਲਾਂ ਤੈਨੂੰ ਮੌਕਾ ਦੇਵਾਂਗੇ ਕਿ ਤੂੰ 24 ਘੰਟੇ 48 ਘੰਟੇ 72 ਘੰਟੇ ਜੋ ਵੀ ਟਾਈਮ ਮੰਨਿਆ ਆਪਸ ਮਿੱਥਿਆ ਉਹਦੇ ਨਾਲ ਤੂੰ ਜਾਂ ਤਾਂ ਕੰਡੀਸ਼ਨ ਰਿਮੂਵ ਕਰੇਗਾ ਜਾਂ ਤੂੰ ਪ੍ਰਾਪਰਟੀ 'ਚੋਂ ਬਾਹਰ ਹੋ ਜਾਏਗਾ ਤਾਂ ਕਿ ਅਸੀਂ ਇਹਨੂੰ ਸੈੱਲ ਕਰ ਸਕੀਏ। ਸੋ ਉਹ ਜਿਹੜਾ ਰਿਕਾਰਡ ਹੈਗਾ ਉਹਦੇ ਹਿਸਾਬ ਨਾਲ ਉਹ ਐਸਕੇਪ ਕਲੌਜ਼ ਕਹੀ ਜਾਂਦੀ ਹੈ। ਤੇ ਆਪਣਾ 49 ਲੀਜ਼ਡ ਕੰਡੀਸ਼ਨਲ ਹੋਏ ਹੈ ਜੀ, ਤੇ 329 ਮਕਾਨ ਸੈੱਲ ਹੋਏ ਆ। ਪਰ ਲੈਟਸ ਵੀ ਟਾਕ ਅਬਾਊਟ ਓਨਲੀ ਸੋਲਡ ਹਾਊਸਿਸ। 329 ਵਿਕੇ ਆ ਤੇ 76 ਲਿਸਟਿੰਗਾਂ ਜਿਹੜੀਆਂ ਨੇ ਸਸਪੈਂਡ ਕਰ ਦਿੱਤੀਆਂ ਗਈਆਂ, ਜਿਹੜੀਆਂ ਲਿਸਟਡ ਹੈਗੀਆਂ ਪਰ ਦਿਖਾਏ ਨਹੀਂ ਜਾ ਸਕਦੀਆਂ। ਤੇ 37 ਮਕਾਨ ਜਿਹੜੇ ਆ ਉਹ ਵਿਕ ਨਹੀਂ ਸਕੇ, ਐਕਸਪਾਇਰ ਹੋ ਗਏ। ਦੂਸਰਾ ਡੇਟਾ ਜਿਹੜਾ ਤੁਹਾਡੀ ਸਕਰੀਨ ਦੇ ਉੱਤੇ ਇਸ ਵਕਤ ਆ ਗਿਆ ਉਹ ਹੈਗਾ ਜੀ ਇਨਫੋਰਮੇਸ਼ਨ ਟੈਕਨੀਕਲ ਸਿਸਟਮ ਆਫ ontario ITSO, ਜਿਹਦੇ ਅੰਡਰ ਕੋਈ 19 ਬੋਰਡ ਐਸੋਸੀਏਸ਼ਨ ਫਾਲ ਕਰਦੇ ਆ। ਇਹ ਉਹਨਾਂ ਦਾ ਡੇਟਾ 253 ਮਕਾਨ ਲਿਸਟ ਹੋਏ ITSO ਦੇ ਉੱਤੇ, ਜਿਹਦੇ 'ਚ ਕਿ 27 ਮਕਾਨ ਬੈਕ ਔਨ ਮਾਰਕੀਟ ਆਏ ਆ। ਮੋਸਟਲੀ ਇਹ ਕੰਡੀਸ਼ਨਲੀ ਸੋਲਡ ਸੀਗੇ, ਨਹੀਂ ਵਿਕੇ, ਕੰਪਲੀਟ ਨਹੀਂ ਹੋਏ ਤੇ ਕੇਮ ਬੈਕ, ਜਾਂ ਇਹਨਾਂ 'ਚ ਕੁਝ ਮਕਾਨ ਜਿਹੜੇ ਆ ਫਰਮ ਸੋਲਡ ਸੀਗੇ, ਦੇ ਕੇਮ ਬੈਕ ਔਨ ਦਾ ਮਾਰਕੀਟ। ਸੋ 159 ਮਕਾਨ ਫਰਮ ਸੋਲਡ ਹੋ ਚੁੱਕੇ ਆ ਐਂਡ ਦੇ ਆਰ ਵੇਟਿੰਗ ਫॉर ਦਾ ਕਲੋਜ਼ਿੰਗ। 97 ਮਕਾਨਾਂ ਦੀ ਕਲੋਜ਼ਿੰਗ ਜਿਹੜੀ ਹੈ ਸਕਸੈਸਫੁਲ ਹੋ ਗਈ ਹੈ ਜੀ। 68 ਮਕਾਨਾਂ ਨੇ ਕੀਮਤਾਂ ਡ੍ਰੌਪ ਕੀਤੀਆਂ, 7 ਨੇ ਇਨਕਰੀਜ਼ ਕੀਤੀਆਂ, 6 ਲਿਸਟਿੰਗ ਸਿਰਫ ਸਸਪੈਂਡ ਹੋਈਆਂ ਨੇ ਤੇ 14 ਜਿਹੜੀਆਂ ਉਹ ਵਿਕ ਨਹੀਂ ਸਕੀਆਂ, ਐਕਸਪਾਇਰ ਹੋ ਗਈਆਂ। ਤੇ 84 ਜਿਹੜੇ ਹੈਗੇ ਆ ਮਕਾਨ ਉਹ ਜਿਹੜੇ ਆ ਉਹਨਾਂ ਦੀ ਲਿਸਟਿੰਗ ਜਿਹੜੀ ਆ ਉਹ ਟਰਮਿਨੇਟ ਕਰ ਦਿੱਤੀ ਗਈ ਹੈ ਕਿਸੇ ਵਜ੍ਹਾ ਕਰਕੇ। ਕੁਝ ਵੀ ਕਾਰਨ ਹੋ ਸਕਦੇ, ਸੈਲਰ ਦਾ ਮਾਈਂਡ ਚੇਂਜ ਹੋ ਗਿਆ, ਸੈਲਰ ਇਜ਼ ਐਂਗਰੀ ਵਿਦ ਦਾ ਮਾਰਕੀਟ, ਅਪਸੈਟ ਹੈ, ਨਹੀਂ ਵੇਚਣਾ ਚਾਹੁੰਦਾ। ਸੋ ਇਸ ਕਰਕੇ ਉਹ ਕਹਿੰਦਾ ਤੂੰ ਮੇਰੀ ਲਿਸਟਿੰਗ ਬੰਦ ਕਰ ਦੇ, ਜਾਂ ਹੋਰ ਵੀ ਕੀ ਵਜ੍ਹਾ ਹੋ ਸਕਦੀ ਹੈ। ਠੀਕ ਹੈ ਜੀ, ਆਪਾਂ ਉਹਨਾਂ ਵਜ੍ਹਾ ਤੇ ਗੱਲ ਨਹੀਂ ਕਰਾਂਗੇ। ਅੱਜ ਦੀ ਮਾਰਕੀਟ ਦੇ ਵਿੱਚ ਜੇ ਅਸੀਂ ਆਪਣਾ ਮਕਾਨ ਵੇਚਣਾ ਤਾਂ ਯਕੀਨ ਰੱਖਿਓ ਕਿ ਤੁਹਾਨੂੰ ਇੱਕ ਮਕਾਨ ਦਾ ਬੜਾ ਹੀ ਰੀਅਲਿਸਟਿਕ ਪ੍ਰਾਈਸ ਜਿਹੜਾ ਉਹ ਲੈ ਕੇ ਚੱਲਣਾ ਪੈਣਾ। ਜੇ ਜਰਾ ਵੀ ਤੁਸੀਂ ਅਨਰੀਅਲਿਸਟਿਕ ਹੋਏ ਤਾਂ ਉਹਦਾ ਮਤਲਬ ਇਹ ਹੈ ਕਿ ਤੁਸੀਂ ਮਕਾਨ ਨਹੀਂ ਵੇਚ ਸਕਦੇ, ਸਿਰਫ ਉਹਦੇ ਤੇ ਟਾਈਮ ਜਿਹੜਾ ਖਰਾਬ ਕਰ ਸਕਦੇ ਹੋ। ਤੇ ਜੇ ਟਾਈਮ ਖਰਾਬ ਕਰਨਾ ਤਾਂ ਮੈਂ ਤੁਹਾਨੂੰ ਸਲਾਹ ਦਊਂਗਾ ਕਿ ਨਾ ਉਹ ਜਿਹਾ ਕੰਮ ਕਰੇ। ਐਨੀਵੇਜ਼ ਜੀ, ਜਿਹੜੀ ਕੈਨੇਡੀਅਨ ਮੌਰਗੇਜ ਟ੍ਰੈਂਡਸ ਦੇ ਹਵਾਲੇ ਨਾਲ ਸਾਡੇ ਕੋਲ ਰਿਪੋਰਟ ਆਈ ਆ, ਉਹ ਕਹਿੰਦੇ ਕਿ ਜਿਹੜੀ ਇਨਫਲੇਸ਼ਨ ਹੈਗੀ ਆ ਉਹ ਹੋ ਸਕਦਾ ਕਿ ਜਿਹੜੀ ਬੈਂਕ ਆਫ ਕੈਨੇਡਾ ਜਿਹੜਾ ਰੇਟ ਕੱਟ ਕਰਨ ਲੱਗਾ ਸੀਗਾ ਉਹਨੂੰ ਪੁਸ਼ ਕਰ ਦੇ ਫਰੋਮ April to June। ਮਤਲਬ April ਦੇ ਸਟੇਟਮੈਂਟ 'ਚ ਨਾ ਕਰੇ, ਅਨਾਊਂਸਮੈਂਟ 'ਚ ਨਾ ਕਰੇ,
ਜੂਨ ਦੀ ਸਟੇਟਮੈਂਟ 'ਚ ਕਰੇ। ਤੁਹਾਨੂੰ ਮੈਂ ਦੱਸਿਆ ਸੁਣੇ ਕਿ ਫੈਬਰਵਰੀ ਦੇ ਵਿੱਚ ਅਨਾਊਂਸਮੈਂਟ ਨਹੀਂ ਹੋਣੀ, ਅਗਸਤ 'ਚ ਨਹੀਂ ਹੋਣੀ, ਅਤੇ ਉਸ ਤੋਂ ਬਾਅਦ ਦਸੰਬਰ 'ਚ, ਨਵੰਬਰ 'ਚ ਨਹੀਂ ਹੋਣੀ। ਲੈਟ ਮੀ ਚੈੱਕ ਦੋਜ਼ ਅਨਾਊਂਸਮੈਂਟ ਡੇਟਸ ਵਨਸ ਅਗੇਨ। ਹਾਂਜੀ, ਅਤੇ ਜਿਹੜੀ ਹੈ ਫੈਬਰਵਰੀ 'ਚ ਅਨਾਊਂਸਮੈਂਟ ਨਹੀਂ ਹੋਣੀ, ਮਈ 'ਚ ਨਹੀਂ, ਫੈਬਰਵਰੀ, ਮਈ, ਅਗਸਤ ਅਤੇ ਨਵੰਬਰ 4 ਮਹੀਨੇ 'ਚ ਨਹੀਂ ਹੋਣੀ। ਸੋ April ਮਤਲਬ ਇਹਦਾ ਮਤਲਬ ਇਹ ਹੋਗਾ ਕਿ ਜੇ ਜੂਨ 'ਚ ਪੁਸ਼ ਕੀਤੀ ਜਾਂਦੀ ਆ ਅਤੇ ਅਸੀਂ ਆਲਰੇਡੀ ਹਾਫ ਈਅਰ ਦੇ ਵਿੱਚ ਚਲੇ ਗਏ। ਉਹਨਾਂ ਸਾਰੇ ਹੋਮ ਸੈਲਰਸ ਨੂੰ ਮੈਂ ਕਹਿਣਾ ਚਾਹੂੰਗਾ ਜਿਹੜੇ ਸੋਚਦੇ ਆ ਕਿ ਰੇਟ ਡਿੱਗਣ ਤੋਂ ਬਾਅਦ ਬਹੁਤ ਜ਼ਿਆਦਾ ਕੀਮਤਾਂ ਵੱਧ ਜਾਣਗੀਆਂ। ਤੁਹਾਨੂੰ ਯਾਦ ਹੋਣਾ ਕਿ ਪਿੱਛੇ ਜੇ ਗੱਲ ਹੋਈ ਸੀਗੀ ਕਿ ਬੇਸ਼ੱਕ ਰੇਟ ਘੱਟ ਕੀਤੇ ਜਾਣ, ਪਰ ਜਿਹੜੀਆਂ ਮੌਰਗੇਜ ਦੀ ਲੋਡਸ ਹੈਗੇ ਆ ਉਹ ਵੱਧਦੇ ਰਹਿਣੇ ਆ ਫਿਲਹਾਲ। then mortgages can go up $400-500. So today is the best time to sell your property. The more you wait, the more you may lose. ਉਹ ਲੂਜ਼ ਜ਼ਰੂਰੀ ਨਹੀਂ ਕਿ ਮਕਾਨ ਦੀ ਕੀਮਤ ਡਿੱਗਣੀ ਹੈ, ਜਿਹੜੇ ਤੁਸੀਂ ਉਦੋਂ ਤੱਕ ਖਰਚੇ ਪੇ ਕਰਨੇ ਆ, ਡੈਮੇਜਸ ਪੇ ਕਰਨੇ ਆ ਮਕਾਨ ਦੇ ਉੱਤੇ। ਤੁਹਾਡਾ ਕੋਈ ਅੱਜ ਵੇਚ ਦਿੰਦੇ ਹੋ ਤਾਂ ਯੂ ਆਰ ਫਰੀ ਫਰੋਮ ਦੋਜ਼ ਆਬਲੀਗੇਸ਼ਨ, ਨਹੀਂ ਵੇਚਦੇ ਤੁਸੀਂ ਮੌਰਗੇਜ ਪੇਮੈਂਟ ਕਰਦੇ ਹੋ, ਠੀਕ ਹੈ। ਉਸ ਤੋਂ ਇਲਾਵਾ ਜੇ ਤੁਹਾਡਾ ਮਕਾਨ ਰੈਂਟਡ ਹੈ ਤਾਂ ਜੋ ਵੀ ਡੈਮੇਜ ਹੋ ਗਿਆ ਉਹ ਵੀ ਤੁਹਾਡੇ ਸਾਹਮਣੇ ਹੀ ਆ, ਉਹਦਾ ਵੀ ਹਿਸਾਬ ਤਾਂ ਤੁਹਾਨੂੰ ਰੱਖਣਾ ਪੈਣਾ। ਮਕਾਨ ਚੰਗੇ ਰੇਟ 'ਤੇ ਵੇਚਣ ਲਈ ਮਕਾਨ ਦੀ ਚੰਗੀ ਸੂਰਤ ਹਾਲ ਵੀ ਹੋਣੀ ਬੜੀ ਜ਼ਰੂਰੀ ਹੈ। ਸੋ ਐਨੀਵੇ ਜਿਹੜੀ ਸਟਿੱਕੀ ਇਨਫਲੇਸ਼ਨ ਹੈਗੀ ਹੈ ਦੈਟ ਮੇ ਪੁਸ਼ ਬੈਕ ਬੈਂਕ ਆਫ ਕੈਨੇਡਾ ਰੇਟ ਕੱਟਸ ਟੂ ਐਟ ਲੀਸਟ ਜੂਨ, ਜੁਲਾਈ ਨਹੀਂ ਜੀ ਜੂਨ। ਕਹਿੰਦੇ ਆ ਕਿ ਬਹੁਤ ਹੀ ਤਾਦਾਦ ਦੇ ਵਿੱਚ ਜਿਹੜੇ ਇਕੋਨਮਿਸਟ ਹੈਗੇ ਆ ਉਹਨਾਂ ਨੂੰ ਇਹ ਲੱਗ ਰਿਹਾ ਕਿ ਜਿਹੜਾ ਇਨਫਲੇਸ਼ਨ ਵਧੀ ਹੈ 3.4 ਤੇ ਚਲੀ ਗਈ ਹੈ, ਜਦ ਕਿ ਐਕਸਪੈਕਟਡ 3.1 ਸੀਗੀ ਆਸ-ਪਾਸ, ਅਤੇ ਉਹਦੇ ਕਰਕੇ ਬੈਂਕ ਆਫ ਕੈਨੇਡਾ ਜਿਹੜਾ ਉਹ ਰੇਟ ਕੱਟ ਨੂੰ ਡਿਲੇ ਕਰ ਸਕਦਾ ਜੂਨ ਦੇ ਮਹੀਨੇ ਤੱਕ, ਯਾਨੀ ਕਿ ਚੌਥੀ ਅਨਾਊਂਸਮੈਂਟ ਤੱਕ, ਜਿਹੜੀ ਕਿ ਸਿਰਫ ਤੇ ਸਿਰਫ ਇੰਟਰਸਟ ਰੇਟ ਅਨਾਊਂਸਮੈਂਟ ਹੋਣੀ ਹੈ। ਇੱਕ ਅੰਦਾਜ਼ਾ ਹੀ ਆ, ਠੀਕ ਹੈ ਜੀ, ਇੱਕ ਜਜਮੈਂਟ ਆ, ਬੈਸਟ ਜਜਮੈਂਟ ਆ ਬੇਸਡ ਔਨ ਦੇਅਰ ਪਾਸਟ ਐਕਸਪੀਰੀਅੰਸਿਸ ਐਂਡ ਦੇਅਰ ਡੀਲਿੰਗਸ ਵਿਦ ਦ ਬੈਂਕ ਆਫ ਕੈਨੇਡਾ। ਜਿਹੜੀਆਂ ਮਾਰਕੀਟਸ ਨੇ ਗੀਆਂ ਉਹਨਾਂ ਨੇ ਇਹ ਪਿੱਛੇ ਜੇ ਅਨਾਊਂਸਮੈਂਟ ਜੀ ਕਰ ਦਿੱਤੀ ਸੀਗੀ ਕਿ ਜਿਹੜੇ ਕੱਟਸ ਹੈਗੇ ਆ ਮਾਰਚ ਦੇ ਵਿੱਚ ਜਾਂ April ਦੇ ਵਿੱਚ ਮੋਨਿਟਰੀ ਪਾਲਿਸੀ ਡਿਸੀਜਨ ਮੀਟਿੰਗ ਦੇ ਦੌਰਾਨ ਕੀਤੇ ਜਾਣੇ, ਕਿਉਂਕਿ ਆਲਰੇਡੀ ਜਿਹੜੀ ਹੈ ਜਿਹੜੀ ਇਕੋਨਮੀ ਆ ਉਹ ਡਾਊਨਵਰਡ ਟ੍ਰੈਜੈਕਟਰੀ 'ਤੇ ਜਾ ਰਹੀ ਹੈ। ਪਰ ਹੁਣ ਕੀ ਹੋਇਆ ਕਿ ਹੈਡਲਾਈਨ ਅਤੇ ਕੋਰ ਜਿਹੜੀ ਇਨਫਲੇਸ਼ਨ ਮੇਜਰਸ ਦੇ ਵਧਣ ਕਰਕੇ, ਦਸੰਬਰ ਦੇ ਮਹੀਨੇ ਦੀ ਗੱਲ ਇਹ ਆ ਕਿ ਵਧਣ ਕਰਕੇ ਜਿਹੜਾ ਰੇਟ ਕੱਟ ਐਕਸਪੈਕਟੇਸ਼ਨਸ ਹੈਗੀਆਂ ਨੇ ਉਹ ਅੱਗੇ ਨੂੰ ਪੁਸ਼ ਕਰ ਦਿੱਤੀਆਂ ਗਈਆਂ, ਯਾਨੀ ਕਿ ਮਾਰਚ April ਦੀ ਬਜਾਏ ਜੂਨ ਤੱਕ ਚਲੇਗੀਆਂ। ਹੁਣ ਇਹ ਅੱਗੇ ਜਿਹੜੀ ਇਨਫਲੇਸ਼ਨ ਕਿੱਦਾਂ ਕਾਊਂਟ ਕਰਦੀ ਹੈ ਉਹ ਸਾਨੂੰ ਬਾਅਦ 'ਚ ਪਤਾ ਲੱਗੂਗਾ, ਪਰ ਅਸੀਂ ਇੱਕ ਵਾਰੀ ਫੇਰ ਤੁਹਾਨੂੰ ਨਾਲ ਦੱਸਣਾ ਚਾਹੁੰਦੇ ਹਾਂ ਕਿ ਮੇਜਰ ਇਨਫਲੇਸ਼ਨ ਦਾ ਕੰਪੋਨੈਂਟ ਇਸ ਵਕਤ ਰਾਈਜ਼ਿੰਗ ਮੌਰਗੇਜ ਔਰ ਸ਼ੈਲਟਰ ਕਾਸਟ ਵੀ ਹੈਗਾ, ਰੈਂਟਲ ਕਾਸਟ ਵੀ ਹੈਗਾ। ਹਾਲਾਂਕਿ ਰੈਂਟਲ ਕਾਸਟ ਪਿਛਲੇ 2 ਸਾਲਾਂ ਤੋਂ 22% ਉੱਪਰ ਵਧੀ ਹੋਈ ਹੈ, ਆਪਾਂ ਪਿੱਛੇ ਜੇ ਗੱਲ ਕੀਤੀ ਸੀ। ਰਿਊਟਰਸ ਇੱਕ ਆਰਗੇਨਾਈਜੇਸ਼ਨ ਹੈ ਜਿਨ੍ਹਾਂ ਨੇ 34 ਇਕੋਨੋਮਿਸਟ ਨੂੰ ਪੋਲ ਕੀਤਾ ਅਤੇ 34 ਦੇ ਵਿੱਚੋਂ 2/3 ਯਾਨੀ ਕਿ 22 ਨੇ 34 ਦੇ ਵਿੱਚੋਂ 22 ਇਕੋਨੋਮਿਸਟ ਇਹ ਐਕਸਪੈਕਟ ਕਰਦੇ ਆ ਕਿ ਜਿਹੜਾ ਹੁਣ ਫਸਟ ਰੇਟ ਕੱਟ ਆ ਉਹ ਜੂਨ ਦੇ ਵਿੱਚ ਹੋ ਸਕਦਾ ਜਾਂ ਉਸ ਤੋਂ ਅੱਗੇ ਹੋ ਸਕਦਾ ਰਾਦਰ ਦੈਨ ਮਾਰਚ ਔਰ April। ਸੋ ਅਸੀਂ ਤਾਂ ਹਲੇ ਵੀ ਉਮੀਦ ਕਰਾਂਗੇ ਕਿ ਪਹਿਲਾ ਕੱਟ ਜਿਹੜਾ ਉਹ ਮਾਰਚ April 'ਚ ਹੋ ਜਾਵੇ, ਲੋਕਾਂ ਨੂੰ ਸ਼ਾਇਦ ਇਹਦੇ ਨਾਲ ਕੋਈ ਰਾਹਤ ਮਿਲੇਗੀ। ਮੀਨਵਾਈਲ ਜਿਹੜੇ ਆ ਉਹ 34 ਦੇ 34 ਇਕੋਨੋਮਿਸਟ ਜਿਨ੍ਹਾਂ ਨੂੰ ਪੋਲ ਕੀਤਾ ਗਿਆ ਸੀਗਾ ਔਰ ਉਹਨਾਂ ਨੂੰ ਇਹ ਲੱਗਦਾ ਕਿ ਜਿਹੜਾ ਬੈਂਕ ਆਫ ਕੈਨੇਡਾ ਇਸ ਹਫ਼ਤੇ ਜਾਣੀ ਕਿ 24 ਜਨਵਰੀ ਨੂੰ ਜਿਹੜਾ ਰੇਟ ਆ ਉਹ 5% ਹੀ ਰੱਖੂਗਾ, ਜਿੱਥੇ ਕਿ ਇਹ ਪਿਛਲੀ ਜੁਲਾਈ ਤੋਂ ਤੁਰਿਆ ਆਉਂਦਾ। ਜਿਹੜੇ ਰੇਟ ਕੱਟ ਹੈਗੇ ਆ ਹੋਣੇ ਹੀ ਹੋਣੇ ਆ 2024 ਦੇ ਵਿੱਚ, ਇਹ ਉਮੀਦ ਪੱਕੀ ਲਗਾਈ ਜਾ ਰਹੀ ਹੈ। ਪਰ ਜਿਹੜਾ ਬੈਂਕ ਆਫ ਕੈਨੇਡਾ ਉਹ ਥੋੜ੍ਹਾ ਜਿਹਾ ਕਹਿੰਦੇ ਆ ਕਿ ਸਬਰ ਦੇ ਨਾਲ ਚੱਲੂਗਾ ਕਿ ਇੱਕਦਮ ਨਹੀਂ ਉਹ ਰੇਟ ਘਟਾਉਣੇ ਚਾਹੂਗਾ। ਉਹ ਇਟ ਵਿਲ ਟੇਕ ਇਟਸ ਸਟੈਪਸ ਇਨ ਏ ਹਾਈਲੀ ਕੈਲਕੂਲੇਟਡ ਮੈਨਰ। ਉਹ ਇਨਫਲੇਸ਼ਨ ਅਤੇ ਇਨਫਲੇਸ਼ਨ ਐਕਸਪੈਕਟੇਸ਼ਨ ਦੇ ਰੀਟਰੀਟ ਹੋਣ ਦਾ ਇੰਤਜ਼ਾਰ ਕਰੂਗਾ। ਇਹ ਕਿਹਾ ਜਾ ਰਿਹਾ ਜੀ BMO ਦੇ ਬੈਂਜਾਮਿਨ ਰਾਈਟਸ ਨੇ ਕਿ ਇਹ ਹੋ ਸਕਦਾ 3 ਸਾਲ ਇਨਫਲੇਸ਼ਨ ਟਾਰਗੇਟ ਤੋਂ ਉੱਪਰ ਰਹਿਣ ਤੋਂ ਬਾਅਦ
ਇਹ ਕਹਿੰਦੇ ਆ ਕਿ ਅਖੀਰਲੀ ਚੀਜ਼ ਹੋਏਗੀ ਜਿਹੜੇ ਪਾਲਿਸੀ ਮੇਕਰ ਕਿ ਉਹ ਰੇਟ ਨੂੰ ਇੰਨੀ ਜਲਦੀ ਡ੍ਰੌਪ ਕਰਨਗੇ ਇਨਫਲੇਸ਼ਨ ਨੂੰ ਐਕਸਲਰੇਟ ਕਰਨ ਵਾਸਤੇ। ਪਰ ਹਰ ਕੋਈ ਜਿਹੜਾ ਬੰਦਾ ਇੱਦਾਂ ਨਹੀਂ ਸੋਚਦਾ। ਕਈ ਇਹ ਨਹੀਂ ਸੋਚਦੇ ਕਿ ਬੋਰਰ ਜਿਹੜੇ ਹੈਗੇ ਆ ਉਹਨਾਂ ਨੂੰ ਇੰਨੀ ਲੰਬੀ ਵੇਟ ਕਰਨੀ ਪੈਣੀ ਹੈ ਬਿਫੋਰ ਬੈਂਕ ਗਿਵਜ਼ ਸਮ ਕਾਈਂਡ ਆਫ ਰੇਟ ਰਿਲੀਫ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਰੇਟ ਰਿਲੀਫ ਪਹਿਲਾਂ ਹੀ ਹੋ ਜਾਵੇ। ਅੱਗੇ ਹੀ ਇਹਨੇ ਲੋਕਾਂ ਦੀ ਬੜੀ ਜਾਨ ਜਿਹੜੀ ਹੈ ਉਹ ਜ਼ੋਖਮ 'ਚ ਪਾਈ ਹੋਈ ਹੈ। ਸੋ ਜਿਹੜੀ ਇਨਫਲੇਸ਼ਨ ਲੁਕਸ ਸੈਟ ਟੂ ਸੌਫਟਨ ਫਰਦਰ ਇਨ ਦ ਕਮਿੰਗ ਮੰਥਸ ਐਂਡ ਸੋ ਉਮੀਦ ਕੀਤੀ ਜਾ ਰਹੀ ਹੈ ਕਿ ਸੈਕੰਡ ਕੁਆਰਟਰ ਔਨਵਰਡ ਜਿਹੜੇ ਆ ਅਪ੍ਰੈਲ ਦੇ ਵਿੱਚ ਰੇਟ ਕੱਟ ਹੋਣੇ ਚਾਹੀਦੇ। ਸੋ ਹਰ ਇੱਕ ਜਿਹੜਾ ਉਹ ਆਪਣੇ ਹਿਸਾਬ ਨਾਲ ਇੱਕ ਡਿਫਰੈਂਟ ਅਨਾਊਂਸਮੈਂਟ ਕਰ ਰਿਹਾ। ਹੁਣ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਡਰ ਜਾਓ ਕਿ ਪਤਾ ਨਹੀਂ ਕੀ ਹੋ ਗਿਆ। ਹਰ ਇੱਕ ਇਕੋਨੋਮਿਸਟ ਇੱਕ ਡਿਫਰੈਂਟ ਸੈਟ ਆਫ ਵੇਰੀਏਬਲਸ ਲੈ ਕੇ ਗੱਲ ਕਰਦਾ। ਉਹ ਵੇਰੀਏਬਲ ਜਿਹੜੇ ਆ ਡਿਫਰੈਂਟ ਹੁੰਦੇ ਆ ਹਰ ਇੱਕ ਵਾਸਤੇ, ਅਤੇ ਉਹਦੇ ਵਜ੍ਹਾ ਨਾਲ ਹਰ ਇੱਕ ਇਕੋਨੋਮਿਸਟ ਦੀ ਆਪਣੀ ਅਨਾਊਂਸਮੈਂਟ ਹੁੰਦੀ ਹੈ। ਇੱਕ ਇਨਫਲੇਸ਼ਨ ਦੇ ਉੱਤੇ RBC ਕਹਿੰਦਾ ਕਿ ਜਿਹੜੀ ਇਨਫਲੇਸ਼ਨ ਜਿਹੜੀ ਹੈਗੀ ਆ, ਜਿਹੜੀ ਟ੍ਰੈਜੈਕਟਰੀ ਉਹਦੀ ਇਨਫਲੇਸ਼ਨ ਦੀ ਹੈਗੀ ਆ, ਜਿਸ ਪਾਥ 'ਤੇ ਜਾ ਰਿਹਾ ਇਜ਼ ਸਟਿਲ ਲੋਅਰ। ਹਾਲਾਂਕਿ ਬੈਂਕ ਆਫ ਕੈਨੇਡਾ ਦਾ ਪ੍ਰੈਫਰਡ ਕੋਰ ਮੇਜਰ ਜਿਹੜਾ ਉਹ ਬੜਾ ਖਤਰਨਾਕ ਦਿਖਾਈ ਦਿੱਤਾ ਜੀ, ਕਿ ਇਹਨਾਂ ਨੂੰ ਲੱਗਾ ਕਿ ਬਹੁਤ ਜ਼ਿਆਦਾ ਹੋ ਗਿਆ। ਪਰ ਜਿਹੜੀ ਦ ਸ਼ੇਅਰ ਆਫ ਕੰਜ਼ਿਊਮਰ ਪ੍ਰਾਈਸ ਬਾਸਕਟ ਜਿਹੜੀ ਹੈਗੀ ਆ ਸੀਇੰਗ ਹਾਈ ਇਨਫਲੇਸ਼ਨ ਓਵਰ ਦੀ ਲਾਸਟ 3 months, ਉਹ ਸ਼ਰਿੰਕ ਕਰਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ। ਅਤੇ ਜਿਹੜਾ ਇੱਕ disproportionate share of price growth overall is coming from surge in mortgage interest cost। ਤੇ ਰੇਟ ਕੱਟ ਕਰਦੇ ਆ ਤੇ ਇਨਫਲੇਸ਼ਨ ਤੇ ਆਪਣੇ ਆਪ ਥੱਲੇ ਆ ਜਾਂਦੀ ਹੈ। ਹੁਣ ਇਹ ਬੈਂਕ ਆਫ ਕੈਨੇਡਾ ਜਦ ਤੱਕ ਇਨਫਲੇਸ਼ਨ ਨੂੰ ਨੱਥ ਨਹੀਂ ਪਾਉਂਦਾ, ਰੇਟਾਂ ਨੂੰ ਨੱਥ ਨਹੀਂ ਪਾਉਂਦਾ, ਤੇ ਇਨਫਲੇਸ਼ਨ ਦੇ ਬਾਰੇ ਤਾਂ ਗੱਲ ਕਰਨੀ ਬੇਵਕੂਫੀ ਵਾਲੀ ਗੱਲ ਆ। ਤਾਂ ਮੇਰਾ ਖਿਆਲ ਹੈ ਕਿ ਜੇ ਬੈਂਕ ਆਫ ਕੈਨੇਡਾ ਰੇਟ ਘਟਾਉਣੇ ਸ਼ੁਰੂ ਕਰੇਗਾ ਤਾਂ ਇਨਫਲੇਸ਼ਨ ਵੀ ਹੌਲੀ ਹੌਲੀ ਘਟਣੀ ਚਾਹੀਦੀ ਹੈ। ਪਰ ਦੂਸਰੇ ਪਾਸੇ ਇੱਕ ਜਿਹੜੀ ਐਕਸਟਰਨਲ ਫੋਰਸਿਸ ਹੈਗੀਆਂ ਨੇ ਡਿਮਾਂਡ ਦੀਆਂ, ਉਹਨਾਂ ਨੇ ਪ੍ਰਾਈਜ਼ ਨੂੰ ਅਪ ਕਰਨਾ ਹੀ ਕਰਨਾ। ਸੋ ਇਹ ਗੱਲ ਇਹ ਹੈ ਕਿ ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਏਗੀ। ਕੋਈ ਟਾਈਮ ਤਾਂ ਇਹੋ ਜਿਹਾ ਆਊਗਾ ਕਿ ਜਦੋਂ ਇਹਨਾਂ ਨੂੰ ਬ੍ਰੇਕ ਦੇਣੀ ਪੈਣੀ ਹੈ। ਠੀਕ ਹੈ ਨਾ ਜੀ। ਐਨ ਇਨਕਰੀਜ਼ਿੰਗਲੀ ਸੌਫਟ ਇਕਨੋਮਿਕ ਬੈਕਡ੍ਰੌਪ ਅੰਡਰਪਿੰਡ ਬਾਈ ਸਲੋਇੰਗ consumer demand, declining per capita GDP and a higher unemployment offers good reasons to expect the broader downtrend in inflation readings to persist। ਸੋ ਜਿਹੜਾ ਟ੍ਰੈਂਡ ਹੈ ਕਿ ਕਹਿੰਦੇ ਇਹ ਲੰਬੇ ਸਮੇਂ ਤੱਕ ਜਾਰੀ ਰਹਿ ਸਕਦਾ। ਬੈਂਕ ਆਫ ਕੈਨੇਡਾ ਨੂੰ ਰੇਟ ਕੱਟ ਕਰ ਦੇਣੇ ਚਾਹੀਦੇ। ਬੀਮੋ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਕਹਿੰਦਾ ਕਿ ਕੋਈ ਇਸ ਚੀਜ਼ ਦੀ ਡਿਨਾਇਲ ਨਹੀਂ ਗਾ ਕਿ ਇਨਫਲੇਸ਼ਨ ਨੂੰ ਥੱਲੇ ਲੈ ਕੇ ਆਉਣ 'ਚ ਬੜੀ ਪ੍ਰੋਗਰੈਸ ਕੀਤੀ ਹੈ, ਪਰ ਹਾਲੇ ਵੀ ਲੱਗਦਾ ਕਿ ਇਹਨੂੰ 2% ਤੱਕ ਲੈ ਕੇ ਆਉਣ ਲਈ ਬਹੁਤ ਜ਼ਿਆਦਾ ਕੰਮ ਕਰਨੇ ਬਾਕੀ ਹੈਗੇ ਆ। ਸਕੋਸ਼ੀਆ ਬੈਂਕ ਕਹਿੰਦਾ ਕਿ ਜੀ ਸਾਨੂੰ ਬੜਾ ਕੰਸਰਨ ਹੈ ਇਸ ਚੀਜ਼ ਦਾ, ਰਹੂਗਾ ਕੰਸਰਨ ਕਿ ਅਪਸਾਈਡ ਰਿਸਕ ਟੂ ਇਨਫਲੇਸ਼ਨ ਇਨ ਕੈਨੇਡਾ relative to United States given the problematic pace of wage gains in Canada। ਸੋ ਵੇਜ ਗੇਨ ਜਿਹੜੀ ਆ ਉਹ ਵੀ ਇਨਫਲੇਸ਼ਨ ਨੂੰ ਇਨਕਰੀਜ਼ ਕਰਦੀਆਂ। ਸੋ ਬੈਂਕ ਆਫ ਕੈਨੇਡਾ ਕਹਿੰਦੇ ਆ ਵਿਲ ਹੈਵ ਏ ਲੋਅਰ ਥ੍ਰੈਸ਼ਹੋਲਡ ਫੋਰ ਫਰਦਰ ਡਿਵੀਏਸ਼ਨਸ ਅਵੇ ਫਰੋਮ 2% ਟਾਰਗੇਟ ਦੈਨ ਦੀ ਫੈਡਰਲ ਰਿਜ਼ਰਵ। ਜਿਹਦੇ ਨਤੀਜੇ ਕਾਰਨ ਸਾਨੂੰ ਲੱਗਦਾ ਕਿ ਅਗਲੀਆਂ ਕੁਝ ਮੀਟਿੰਗਾਂ ਤੋਂ ਬਾਅਦ ਰਿਸਕ ਜਿਹੜੇ ਆ ਉਹ ਵਧੇ ਹੋਏ ਆ ਕਿ ਬੈਂਕ ਆਫ ਕੈਨੇਡਾ ਰੇਟ ਨੂੰ ਟਾਈਟਨ ਕਰੂਗਾ ਰਾਦਰ ਦੈਨ ਇਹ ਕੱਟ ਕਰੂਗਾ। ਸੋ ਰੇਟ ਕੱਟ ਐਕਸਪੈਕਟੇਸ਼ਨ ਉੱਤੇ ਸਕੋਸ਼ੀਆ ਬੈਂਕ ਦੇ ਵੱਲੋਂ ਇਹ ਹੈਗਾ ਕਿ ਬੈਂਕ ਆਫ ਕੈਨੇਡਾ ਜਿਹੜਾ ਮਾਰਚ ਅਪ੍ਰੈਲ 'ਚ ਰੇਟ ਕੱਟ ਕਰੂਗਾ। ਮਾਰਚ ਹੈਜ਼ ਬੀਨ ਵਾਈਪਡ ਆਊਟ ਐਂਡ ਅਪ੍ਰੈਲਸ ਕੱਟ ਪ੍ਰਾਈਸਿੰਗ ਵਾਜ਼ ਫਰਦਰ ਰਿਡਿਊਸਡ। ਠੀਕ ਹੈ, ਤਾਂ ਹੁਣ ਦੇਖਣਾ ਪੈਣਾ ਕਿ ਇਹ ਕੀ ਕਰਦਾ। ਸੋ ਇਹ ਪੁਸ਼ ਬੈਕ ਐਵੀਡੈਂਸ ਜਿਹੜਾ ਉਹ ਕਹਿੰਦੇ ਆ ਕਿ ਪੁਸ਼ ਬੈਕ ਅਗੇਂਸਟ ਮਾਰਕੀਟ ਪ੍ਰਾਈਸਿੰਗ। ਦੂਸਰੇ ਪਾਸੇ ING ਜਿਹੜਾ ਉਹ ਕਹਿੰਦਾ ਕੈਨੇਡੀਅਨ ਕੋਰ ਇਨਫਲੇਸ਼ਨ ਕਮ ਇਨ ਹਾਟਰ ਦੈਨ ਐਕਸਪੈਕਟਡ in December and rules out the Bank of Canada shifting meaningfully in a dovish direction at the January policy meeting. However, higher interest rates are biting. As such, inflation looks set to soften further in coming month। Let's say कि ਇਹ ਘਟ ਜਾਂਦੀ ਹੈ, ਰੇਟ ਕੱਟ ਹੋ ਜਾਂਦੇ ਹੈ। Let's hope for the best।
ठीक है। बैंक ऑफ कैनेडा की करन लगा की नहीं करन लगा, ये गल्लां ने असीं इन्हां बारे जिन्ना मर्जी गल कर लईए थोड़ी है। ਸਕੋਸ਼ੀਆ बैंक कहता कि जी डिकलाइन रेट ਜਿਹਨੂੰ सामने आने हैं तो हाउसिंग मार्केट जी है रिबाउंड हो सकती है, जिमें कि असीं स्प्रिंग 2023 ਦੇ ਵਿੱਚ देखा सीगा। हल्का जिहा पास होया, मार्केट बूम ऊपर चली गई, ये हो सकता। सो वी आर नॉट फोरकास्टिंग दिस, बट देयर अपीयर्स टू बी meaningful probability that the spring housing market could rebound sharply if household acts on pent-up demand for housing. So ਹੁਣ ਜਿਹੜੇ ਬੈਂਕ ਆਫ ਮੌਂਟਰੀਅਲ BMO ਕਹਿ ਰਿਹਾ ਹੈ ਕਿ ਟਾਰਗੇਟ ਰੇਟ 2024 ਦੇ ਐਂਡ ਦੇ ਵਿੱਚ ਰਹੂਗਾ 4% ਤੇ 5 ਸਾਲ ਜਿਹੜੀ ਬੈਂਕ ਆਫ ਕੈਨੇਡਾ ਬੌਂਡ ਜਿਹੜੀ ਹੈਗੀ ਉਹ ਜਾਊਗੀ 3.20 ਦੇ ਉੱਤੇ। CIBC ਇਹ ਕਹਿੰਦਾ ਕਿ 2024 ਦੇ ਅੰਤ ਤੱਕ 3.5% ਰੇਟ ਹੋ ਜਾਣਾ ਪਾਲਿਸੀ ਰੇਟ, ਮਤਲਬ 1.5% ਘੱਟ ਕਰ ਜਾਣਾ। NBC ਨੈਸ਼ਨਲ ਬੈਂਕ ਆਫ ਕੈਨੇਡਾ ਕਹਿੰਦਾ 3.25% ਡ੍ਰੌਪ ਆਊਗਾ। ਸੋ ਵਧੀਆ ਗੱਲ ਹੈ ਜੀ, ਫੈਂਟਾਸਟਿਕ ਆ। RBC 4% ਤੇ ਹੈ ਜੀ 2024 ਦੇ ਐਂਡ ਦੇ ਵਿੱਚ, ਸਕੋਸ਼ੀਆ ਵੀ 4% ਦਾ 2024 ਦੇ ਵਿੱਚ, TD 3.5% ਦੇ ਉੱਤੇ ਹੈ। ਸੋ TD ਤੇ CIBC ਦੇ ਆਰ ਫੋਰਕਾਸਟਿੰਗ 3.5% ਪੋਲਿਸੀ ਰੇਟ ਬਾਈ ਐਂਡ ਆਫ 2024, ਜਦ ਕਿ BMO ਤੇ RBC ਸਕੋਸ਼ੀਆ ਉਹ 4% ਅਨਾਊਂਸ ਕਰਦੇ। ਸੋ TD 3.5 ਦੇ ਉੱਤੇ ਹੈ ਤੇ NBC 3.25 ਦਾ ਦਾਅਵਾ ਕਰਦਾ। ਹੁਣ ਕਹਿੰਦੇ ਆ ਕਿ CIBC ਵੱਲੋਂ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ 2025 ਦੇ ਐਂਡ ਤੱਕ ਜਿਹੜਾ ਪੋਲਿਸੀ ਰੇਟ ਹੈ 2.5% ਹੋ ਜਾਏਗਾ। NBC 2.75 ਦੇ ਉੱਤੇ ਜਾ ਰਿਹਾ, ਉਹ ਕਹਿੰਦੇ 2.75 ਜਾਊਗਾ, ਜਦ ਕਿ RBC 3% ਪ੍ਰੋਜੈਕਟ ਕਰ ਰਿਹਾ 2025 ਦੇ ਅੰਤ ਦੇ ਵਿੱਚ, ਤੇ ਸਕੋਸ਼ੀਆ ਬੈਂਕ 3.25 ਤੇ TD 2.25% ਪ੍ਰੋਜੈਕਟ ਕਰ ਰਿਹਾ। ਸੋ ਦੇਖਣ ਵਾਲੀ ਗੱਲ ਹੈ ਕਿ ਹੁਣ ਇਹ ਰੇਟ ਕਿਹੜੇ ਪਾਸੇ ਨੂੰ ਕਰਵਟ ਬਦਲਦੇ ਹੈ ਤੇ ਕਿੱਦਾਂ ਸਾਨੂੰ ਇਹ ਅਸਰ ਕਰਦੇ ਆ, ਕਿਉਂਕਿ ਅਸੀਂ ਇੱਕ ਇਹੋ ਜਿਹੀ ਸੁਸਾਇਟੀ ਹਾਂ ਜਿਹੜੇ ਕਿ ਬਹੁਤ ਜ਼ਿਆਦਾ ਡਿਪੈਂਡੈਂਟ ਆ ਇਹਨਾਂ ਅਨਾਉਂਸਮੈਂਟਾਂ ਉੱਤੇ। ਜਰਾ ਵੀ ਅਨਾਉਂਸਮੈਂਟ ਹੋਈ ਨਹੀਂ ਤੇ ਸਾਡੇ ਜਿਹੜੇ ਆ ਪਟਾਕੇ ਵੱਜਣੇ ਸ਼ੁਰੂ ਹੋ ਜਾਂਦੇ ਆ। ਸੋ ਵਧੀਆ ਗੱਲ ਤਾਂ ਇਹ ਹੈਗੀ ਹੈ ਕਿ ਤੁਸੀਂ ਆਪਣੇ ਗੋਲਸ ਨੂੰ ਸਾਹਮਣੇ ਰੱਖੋ। ਤੁਸੀਂ ਦੇਖੋ ਕਿ ਤੁਸੀਂ ਕਿਹੜੇ ਪਾਸੇ ਜਾਣਾ। Do you want to buy a house? Just find the answer to how you can buy a house. Maybe you can add more family members to your mortgage. Maybe you can buy with your friends as a co-owners. ਕਿਉਂਕਿ ਅੱਜ ਜੇ ਬਾਈ ਕਰੋਗੇ ਤਾਂ ਫਿਊਚਰ ਤੁਹਾਡਾ ਵਧੀਆ ਰਹੂਗਾ, ਕਿਉਂਕਿ ਸਾਨੂੰ ਪੱਕੀ ਉਮੀਦ ਹੈ ਕਿ ਜੇ 2-3-4 ਸਾਲ ਬਾਅਦ ਮਾਰਕੀਟ ਨੇ ਵਾਪਸ ਆਪਣੇ ਟਰੈਕ ਤੇ ਜਾਣਾ ਜਿੱਥੇ ਪਹਿਲਾਂ ਸੀਗੀ, ਯੂ ਆਰ ਗੋਇੰਗ ਟੂ ਮੇਕ ਅ ਲੋਟ ਆਫ ਐਕੁਇਟੀ ਦੇਅਰ। ਸੋ ਤੁਸੀਂ ਕਹੋਗੇ ਕਿ ਏਜੰਟ ਦਾ ਕੰਮ ਹੈ ਹਵਾ ਦੇਣੀ, ਜੀ ਨਹੀਂ, ਫੈਸਲਾ ਤੁਸੀਂ ਲੈਣਾ। ਮੈਂ ਤੁਹਾਨੂੰ ਆਪਣੀ ਸੋਚ ਦੱਸ ਰਿਹਾ, ਨਾ ਤੁਸੀਂ ਮੈਨੂੰ ਜਾਣਦੇ ਹੋ ਨਾ ਮੈਂ ਤੁਹਾਨੂੰ ਜਾਣਦਾ, ਤੁਸੀਂ ਕਿੱਥੇ ਪ੍ਰੋਗਰਾਮ ਦੇਖ ਰਹੇ ਹੋ। ਸਿਰਫ ਅਸੀਂ ਇੱਕ ਛੋਟੀ ਜਿਹੀ ਗੱਲ ਕਰਦੇ ਹਾਂ ਕਿ ਇਫ ਯੂ ਵਾਂਟ ਟੂ ਬਾਏ, this is the best time. If you don't want to buy, nobody can force you to buy. It is simple as that. ਜਿਹੜੀ ਹੈਗੀ ਆ ਰਿਸਟ੍ਰਿਕਸ਼ਨ ਸਟੂਡੈਂਟਸ ਉੱਤੇ, ਉਹਦੇ ਅਸਰ ਜਿਹੜੇ ਆ ਉਹ ਵੀ ਹੌਲੀ ਹੌਲੀ ਸਾਨੂੰ ਪਤਾ ਲੱਗਣਗੇ। ਮੈਂ ਤੁਹਾਡੇ ਨਾਲ ਗੱਲ ਇਹ ਸਾਂਝੀ ਕੀਤੀ ਹੈ। ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਸਾਰੀ ਰੇਟ ਦੀ ਜਿਹੜੀ ਥਿਊਰੀ ਉਹਦੇ ਬਾਰੇ ਕੀ ਗੱਲ ਕੀਤੀ ਹੈ। ਫਿਰ ਤੁਹਾਨੂੰ ਅਸੀਂ ਵੀ ਦੱਸਿਆ ਕਿ ਮੁਫਤ ਦੇ ਵਿੱਚ ਤੁਹਾਨੂੰ ਫੋਬ ਜਿਹੜੇ ਆ ਫੈਰਾਡੇ ਬੈਗਸ ਤੁਹਾਨੂੰ ਮਿਲ ਜਾਣੇ ਆ। ਸੋ ਇਸ ਕਰਕੇ ਤੁਸੀਂ ਇਹਨਾਂ ਚੀਜ਼ਾਂ ਦਾ ਸ਼ਾਇਦ ਤੁਹਾਨੂੰ ਕੁਝ ਫਾਇਦਾ ਹੋ ਸਕੇ। ਸਾਨੂੰ ਉਮੀਦ ਹੈ ਕਿ ਤੁਹਾਨੂੰ ਇਹਦਾ ਡੈਫੀਨਿਟਲੀ ਬੈਨੀਫਿਟ ਹੋਏਗਾ। ਅਸੀਂ ਹਮੇਸ਼ਾ ਹੀ ਗੱਲ ਕੋਸ਼ਿਸ਼ ਇਹ ਕਰਦੇ ਤੁਹਾਡੇ ਕਿ ਜਿਹੜੀ ਵੀ ਜਾਣਕਾਰੀ ਲੈ ਕੇ ਆਈਏ ਉਹ ਅਸੀਂ ਇੱਦਾਂ ਲੈ ਕੇ ਆਈਏ ਕਿ ਤੁਹਾਨੂੰ ਅੱਗੇ ਡਿਸੀਜ਼ਨ ਮੇਕਿੰਗ ਦੇ ਵਿੱਚ ਫਾਇਦਾ ਕਰ ਸਕੇ। ਜਿਹੜੀ ਹੈ ਬਾਕੀ ਰਿਸੈਸ਼ਨ ਬਾਰੇ ਕੀ ਹੈਗਾ ਕੀ ਨਹੀਂ ਹੈਗਾ ਉਹ ਹੁਣ ਵਕਤ ਹੀ ਦੱਸੂਗਾ, ਪਰ ਕਹਿੰਦੇ ਕਿ ਕੈਨੇਡੀਅਨ ਰਿਟੇਲ ਸੇਲ ਜਿਹੜੀਆਂ ਨੇ ਉਹ ਘਟੀਆਂ ਨੇ ਇਨ ਨਵੰਬਰ ਸਟੈਟਿਸਟਿਕਸ ਕੈਨੇਡਾ ਦੇ ਹਵਾਲੇ ਨਾਲ। ਤੇ ਇਕੋਨੋਮਿਸਟ ਕਹਿੰਦੇ ਆ ਜਿਹੜੇ ਫਿਗਰਸ ਹੈਗੀਆਂ ਦੱਸਦੀਆਂ ਨੇ ਕਿ ਜਿਹੜਾ ਹਾਈ ਇੰਟਰਸਟ ਰੇਟ ਹੈ ਉਹਨੇ ਲੋਕਾਂ ਦੇ ਉੱਤੇ ਕਿੰਨਾ ਕੁ ਜ਼ਿਆਦਾ ਜਿਹੜਾ ਤਸੀਹਾ ਚਾੜਿਆ ਹੋਇਆ, ਤਕਲੀਫ ਦਿੱਤੀ ਹੋਈ ਲੋਕਾਂ ਨੂੰ। ਉਹ ਕਹਿੰਦਾ ਇਹ ਜਿਹੜੀ ਹੈ ਕੰਟੀਨਿਊਸ਼ਨ ਹੈਗੀ ਆ ਆਫ ਦੈਟ ਸਟੋਰੀ ਆਫ ਕੰਜ਼ਿਊਮਰ ਰੀਅਲੀ ਬੀਇੰਗ ਹਿੱਟ ਹਾਰਡ ਔਰ ਹਾਰਡ ਹਿੱਟ। ਜਿਹੜੀਆਂ ਸੇਲਾਂ ਨੇ ਉਹ 0.2% ਡਿਕਰੀਜ਼ ਹੋਈਆਂ ਨਵੰਬਰ ਦੇ ਵਿੱਚ, ਜਿਹੜੇ ਕਿ ਮੀਡੀਅਨ ਐਸਟੀਮੇਟ ਤੋਂ ਵੀ ਥੱਲੇ ਚਲੀਆਂ ਗਈਆਂ। ਠੀਕ ਹੈ ਜੀ, ਇਹ ਇਨਫੋਰਮੇਸ਼ਨ BNN ਬਲੂਮਬਰਗ ਦੇ ਹਵਾਲੇ ਨਾਲ ਆ। ਸੋ ਉਹ ਕਹਿੰਦੇ ਆ ਕਿ ਇੰਟਰਸਟ ਰੇਟ ਆਊਟਲੁੱਕ ਜਿਹੜੀ ਹੈਗੀ ਆ ਬੈਂਕ ਆਫ ਕੈਨੇਡਾ ਦੇ ਮੋਨਿਟਰੀ ਪਾਲਿਸੀਜ਼
have helped to decrease inflationary pressures despite the strain they have put on the consumer. And he sees inflation heading in the right directions. So expect ਕਰਦੇ ਆ ਜਿਹੜੇ ਇਹਦੇ ਕੋਈ authors ਹੈਗੇ ਆ ਕਿ central bank will be watching wage growth closely in the coming months as wages have been growing at a higher rate than the rate of inflation in recent months. So ਦੇਖਣਾ ਇਹ ਹੈ ਕਿ ਜਿਹੜੀ ਵੀਕ ਗਰੋਥ ਐਕਸਪੈਕਟ ਕੀਤੀ ਜਾ ਰਹੀ ਹੈ, ਪਰ ਵੀਕ ਗਰੋਥ ਦੇ ਹਵਾਲੇ ਨਾਲ ਕਿ ਹੁਣ ਅਸੀਂ ਕਿੱਥੇ ਤੱਕ ਇਹਨੂੰ ਬਰਦਾਸ਼ਤ ਕਰ ਸਕਦੇ ਹਾਂ, ਕਿੱਥੇ ਤੱਕ ਜਿਹੜੀ ਹੈ ਇਹ ਬੈਟਲ ਜਿਹੜੀ ਹੈ ਕੰਜ਼ਿਊਮਰ ਦੀ ਆਪਣੀ ਰੋਜ਼ ਦੀ ਰੋਟੀ ਬਾਰੇ ਚੱਲਣੀ ਹੈ, ਕਿਉਂਕਿ ਇਟ ਇਜ਼ ਨਾਟ ਈਜ਼ੀ, ਥਿੰਗਸ ਆਰ ਐਕਸਟ੍ਰੀਮਲੀ ਟਾਈਟ। ਤੇ ਰੈਂਟਲ ਪ੍ਰਾਪਰਟੀ ਜਿਹੜੀਆਂ ਨੇ ਉਹ ਤੁਹਾਨੂੰ ਪਤਾ ਕਿ ਟਾਈਟ ਮਾਰਕੀਟ ਦੇ ਵਿੱਚ ਲੋਕਾਂ ਦਾ ਸਹਾਰਾ ਬਣੀਆਂ ਨੇ ਥੋੜ੍ਹੀਆਂ ਬਹੁਤੀਆਂ, ਉਹਨਾਂ ਨੂੰ ਜਗ੍ਹਾ ਮਿਲਦੀ ਹੈ ਕਿਤੇ ਨਾ ਕਿਤੇ ਰਹਿਣ ਦੀ, ਤੇ ਘੱਟੋ ਘੱਟ ਕੋਈ ਨਾ ਕੋਈ ਫਰਕ ਤਾਂ ਉਹਦੇ ਨਾਲ ਪੈਂਦਾ ਹੀ ਹੈ। ਸੋ ਹੁਣ ਦੇਖਣ ਵਾਲੀ ਗੱਲ ਹੈ ਕਿ ਹਾਊਸਿੰਗ ਮਾਰਕੀਟ ਜਿਹੜੀ ਹੈ ਇਹ ਅੰਦਾਜ਼ੇ ਨਾਲ ਕਿ ਰੇਟ ਅਨਾਊਂਸਮੈਂਟ ਜਿਹੜੀ ਕੱਟ ਬਾਰੇ ਹੈਗੀ ਹੈ ਸ਼ਾਇਦ ਡਿਲੇਡ ਹੋ ਜੇ, ਉਹ ਹੁਣ ਕਿੰਨੀ ਦੇਰ ਤੱਕ ਚੱਲਦੀ ਹੈ। ਸੋ ਲੈਟਸ ਸੀ, ਵੇਟ ਐਂਡ ਵਾਚ, ਦੈਟਸ ਆਲ ਵੀ ਕੈਨ ਸੇ। ਹੁਣ 에ਅਰ ਕੈਨੇਡਾ ਦੇ ਵਿੱਚ ਸਫ਼ਰ ਕਰਨ ਵਾਲੇ ਪੈਸੰਜਰਾਂ ਨੂੰ ਪਤਾ ਨਹੀਂ ਕੀ ਹੋ ਗਿਆ, ਪਿੱਛੇ ਜੇ ਤੇ ਇੱਕ ਪੈਸੰਜਰ ਜਹਾਜ਼ ਤੇ ਚੜ੍ਹਿਆ ਤੇ ਦੂਜਾ ਦਰਵਾਜ਼ਾ ਖੋਲ੍ਹ ਕੇ ਥੱਲੇ ਜਾ ਡਿੱਗਿਆ, ਕਿ ਉਹਨੂੰ ਲੱਗਦਾ ਹੋਣਾ ਕਿ ਦੂਸਰੇ ਪਾਸੇ ਸ਼ਾਇਦ ਕਿ ਹੋਰ ਮਤਲਬ ਜਹਾਜ਼ ਦੀ ਕੋਈ ਸੈਕਿੰਡ ਸਟੋਰੀ ਹੈ ਜਾਂ ਉਹਨੇ ਉੱਪਰ ਪੌੜੀਆਂ ਚੜ੍ਹ ਜਾਣਾ। ਤੇ ਦੂਸਰੇ ਪਾਸੇ ਹੁਣ ਇਹ ਵੀ ਹੋਇਆ ਕਿ ਅੱਜ ਦੀ ਖਬਰ ਹੈਗੀ ਆ ਕੋਈ ਸ਼ਾਮ ਦੇ 5:15 ਦੀ ਕਿ ਇੱਕ ਪੈਸੰਜਰ ਜਿਹੜਾ ਉਹਨੇ ਮਿਡ ਫਲਾਈਟ ਜਹਾਜ਼ ਦਾ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ। ਇਹ ਕੀ ਹੋ ਰਿਹਾ ਲੋਕਾਂ ਦੇ ਨਾਲ, ਵਾਟ ਇਜ਼ ਗੋਇੰਗ ਔਨ ਵਿਦ ਦੈਮ, ਦਿਸ ਇਜ਼ ਸੋ ਰਿਡੀਕੁਲਸ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਲੋਕ ਕੀ ਕੀ ਕਰ ਜਾਂਦੇ ਆ। ਤਾਂ ਇੰਨੇ ਪੈਸੰਜਰ ਬੈਠੇ ਆ, ਪਤੰਦਰ ਤੂੰ ਦਰਵਾਜ਼ਾ ਖੋਲ੍ਹ ਕੇ ਕਿਹੜੇ ਪਾਸੇ ਜਾਣਾ, ਕਿਹੜਾ ਦਿਨ ਜ਼ਰੂਰੀ ਬਿਜ਼ਨਸ ਆ ਗਿਆ, ਜ਼ਿਆਦਾ ਤੂੰ ਖੜ ਕੇ ਦਰਵਾਜ਼ੇ ਕੇ ਪਿਸ਼ਾਬ ਤਾਂ ਨਹੀਂ ਕਿਧਰੇ ਕਰਨਾ। ਸੋ ਪਰ ਹੈਰਾਨੀ ਦੀ ਗੱਲ ਆ ਕਿ ਦਿਸ ਇਜ਼ ਸੋ ਸਟ੍ਰੇਨ, ਵਾਈ ਵੁੱਡ ਐਨੀਵਨ ਡੂ ਦੈਟ। ਸੋ ਕਹਿੰਦੇ ਆ ਕਿ ਜਿਹੜਾ ਅਸੀਂ ਜੇ ਤੁਹਾਡੇ ਨਾਲ ਵੈਦਰ ਦੀ ਗੱਲ ਕਰੀਏ ਤੇ ਕਹਿੰਦੇ ਆ ਕਿ ਵੈਦਰ ਜਿਹੜਾ ਸਾਊਦਰਨ ਓਨਟੇਰੀਓ ਦੇ ਵਿੱਚ ਜਿਹੜੀ ਹੈ ਉਹ ਸਨੋ ਆ ਸਕਦੀ ਹੈ, ਦਿਸ ਇਜ਼ ਵਾਟ ਆਈ ਹੈਵ ਹਰਡ। ਅਤੇ ਤੁਹਾਨੂੰ ਇਹਦੇ ਬਾਰੇ ਕੀ ਲੱਗਦਾ ਹੈ, ਯੂ ਨੋ ਬੈਟਰ, ਕਿ ਜਿਹੜੀ ਸਾਡੇ ਕੋਲ ਹੈਗੀ ਆ ਉਹ ਕਹਿੰਦੇ ਬਰੇਸ ਫੋਰ ਰੋਲਰ ਕੋਸਟਰ ਐਂਡ ਅਰਾਊਂਡ ਅਕਰੋਸ ਓਨਟੇਰੀਓ ਦਿਸ ਵੀਕ। ਸਨੋ ਆ ਸਕਦੀ ਹੈ, ਫਿਰ ਉਸ ਤੋਂ ਬਾਅਦ ਡਿਲੇਜ਼ ਹੋਣਗੀਆਂ, ਫਿਰ ਪਤਾ ਨਹੀਂ ਕੀ ਕੁਛ ਹੋਏਗਾ। ਜਿਹੜੀ ਆਪਣੀ ਕੋਈ ਡਿਟੇਲ ਸਾਡੇ ਕੋਲ ਹੈਗੀ ਹੈ, ਇਸ ਵਕਤ ਟੈਂਪਰੇਚਰ -1 ਡਿਗਰੀ ਹੈ ਜਿਹੜਾ ਮਿਸਾਗਾ ਦੇ ਵਿੱਚ, ਵਿਚ ਫੀਲਸ ਲਾਈਕ -7 ਡਿਗਰੀਜ਼। ਤਾਂ ਟੈਂਪਰੇਚਰ ਤਾਂ ਵਧੀਆ ਬਾਹਰ, ਕੋਈ ਐਡਾ ਮਾੜਾ ਨਹੀਂ ਗਾ। ਸੋ ਜਿਹੜਾ ਅਸੀਂ ਦੇਖ ਰਹੇ ਹਾਂ ਸਨੋ ਦੇ ਉੱਤੇ ਤਾਂ ਕੋਈ ਐਡਾ ਚਾਂਸ ਦਿਖ ਨਹੀਂ ਰਿਹਾ। ਟਿਊਜ਼ਡੇ ਤਾਂ ਠੀਕ ਦਿਖਾ ਰਿਹਾ, ਮੰਡੇ 36 ਘੰਟੇ ਦਾ ਜਿਹੜਾ ਰੈਕਡ ਆ ਸ਼ੋਇੰਗ ਕਲੀਨ। ਹੁਣ ਇਹ ਕਹਿੰਦੇ ਕਿ ਸਨੋ ਆ ਸਕਦੀ ਹੈ, ਹੁਣ ਕਦੋਂ ਆ ਸਕਦੀ ਹੈ ਲੈਟਸ ਸੀ ਕਿ ਕਦੋਂ ਆ ਸਕਦੀ ਹੈ। ਫਿਲਹਾਲ ਤਾਂ ਇੰਨਾ ਹੀ ਹੈ ਕਿ ਆਈ ਡੋਂਟ ਸੀ ਸੋ ਮਚ ਥਿੰਗਸ ਹੈਪਨਿੰਗ ਅਰਾਊਂਡ, ਪਰ ਇਹ 24 ਆਵਰ ਦਾ ਹੈਗਾ ਜੀ। ਜੇ 7 ਡੇਜ਼ ਦਾ ਅਸੀਂ ਫੋਰਕਾਸਟ 'ਤੇ ਨਜ਼ਰ ਮਾਰੀਏ ਉਹਦੇ ਵਿੱਚ ਭਾਵੇਂ ਥੋੜ੍ਹਾ ਬਹੁਤਾ ਮਤਲਬ ਹੋਏ ਸਨੋ ਦਾ ਹਿਸਾਬ ਕਿਤਾਬ, ਕਹਿੰਦੇ ਕਿ 10 ਸੈਂਟੀਮੀਟਰ ਤੱਕ ਸਨੋ ਆ ਸਕਦੀ ਹੈ। ਸੋ ਵਾਟ ਆਈ ਐਮ ਲੁਕਿੰਗ ਐਟ ਹੇਅਰ ਇਜ਼ ਕਿ ਟਿਊਜ਼ਡੇ ਨੂੰ 80% ਚਾਂਸ ਹੈਗਾ ਪ੍ਰੈਸੀਪੀਟੇਸ਼ਨ ਦਾ, ਸੋ ਸਨੋ ਵਾਲਾ। ਉਸ ਤੋਂ ਬਾਅਦ ਤੇ ਵੈਦਰ ਸਾਰਾ ਸਾਫ ਦਿਖ ਰਿਹਾ। ਸੋ ਆਈ ਐਮ ਨੋਟ ਸ਼ੋਰ ਵਾਟ ਦੇ ਆਰ ਸ਼ੋਇੰਗ, ਪਰ ਟਿਊਜ਼ਡੇ ਨੂੰ ਕਹਿੰਦੇ ਆ 5 ਤੋਂ 10 ਸੈਂਟੀਮੀਟਰ ਸਨੋ ਪੈ ਸਕਦੀ ਹੈ, ਯਾਨੀ ਕਿ ਕੱਲ੍ਹ 5 ਤੋਂ 10 ਸੈਂਟੀਮੀਟਰ ਸਨੋ ਕੱਲ੍ਹ ਪੈ ਸਕਦੀ ਹੈ। ਸੋ ਬੀ ਵੈਰੀ ਕੇਅਰਫੁਲ ਵੈਨ ਯੂ ਗੋ ਆਊਟ। ਆਗਿਆ ਲੈਣੀ ਚਾਹਾਂਗੇ ਜੀ। ਪ੍ਰੋਗਰਾਮ ਤੁਹਾਨੂੰ ਕਿੱਦਾਂ ਲੱਗਿਆ, ਤੁਹਾਡੇ ਜਿਹੜੇ ਵਿਚਾਰ ਆ ਸਾਡੇ ਲਈ ਬੜੇ ਕੀਮਤੀ ਹੈਗੇ। ਜੇ ਵਕਤ ਲੱਗੇ ਸਾਡੇ ਨਾਲ ਜ਼ਰੂਰ ਇੰਟਰੈਕਟ ਕਰਿਓ। ਉਸ ਤੋਂ ਇਲਾਵਾ ਅਸੀਂ ਉਹਨਾਂ ਸਾਰੇ ਪਰਿਵਾਰਾਂ ਦਾ ਫਿਰ ਸ਼ੁਕਰੀਆ ਅਦਾ ਕਰਾਂਗੇ ਜਿਹੜੇ ਸਾਡੇ ਪ੍ਰੋਗਰਾਮ ਨੂੰ ਦੇਖਦੇ ਹੈ, ਅਤੇ ਨਾਲ ਹੀ ਅਸੀਂ ਕਿਉਂਕਿ ਦੁਨੀਆ ਜਿਹੜੀ ਹੈ ਇਹ ਆਉਣਾ ਜਾਣਾ ਸਾਡਾ ਲੱਗਾ ਰਹਿੰਦਾ। ਅੱਜ ਦੇ ਦਿਨ ਕੁਛ ਲੋਕ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਆ। ਜੋ ਉਸ ਅਕਾਲ ਪੁਰਖ ਨੇ ਸਵਾਸਾਂ ਦੀ ਪੂੰਜੀ ਬਖਸ਼ੀ ਸੀਗੀ, ਜਿੰਨੇ 3 ਘੰਟੇ ਮਿਲੀ ਸਕਿੰਟ ਸਾਨੂੰ ਦਿੱਤੇ ਸੀਗੇ, ਕਈ ਲੋਕ ਉਹਨੂੰ ਪੂਰੇ ਕਰਕੇ ਆਪਣੀ ਯਾਤਰਾ ਪੂਰੀ ਕਰਕੇ ਸਫਲ ਕਰਕੇ ਜੋ ਉਹਨਾਂ ਨੂੰ ਪਰਮਾਤਮਾ ਨੇ ਕੰਮ ਦਿੱਤਾ ਸੀ ਉਹ ਪੂਰਾ ਕਰਕੇ ਵਾਪਸ ਜਾ ਚੁੱਕੇ ਉਸ ਅਕਾਲ ਪੁਰਖ ਦੇ ਕੋਲ। ਪਰ ਜਿਹੜੀਆਂ ਸਾਡੀਆਂ ਭਾਵਨਾਵਾਂ ਦੀਆਂ ਤੰਦਾਂ ਨੇ ਉਹ ਬੜੀਆਂ ਸਟਰੋਂਗ ਹੁੰਦੀਆਂ, ਟੁੱਟਦੀਆਂ ਤੇ ਤਕਲੀਫ ਬੜੀ ਹੁੰਦੀ ਹੈ।
ਸੋ ਕਿਉਂਕਿ ਇਹ ਤਾਣਾ ਬਾਣਾ ਇੰਨਾ ਕੁ ਉਲਝਿਆ ਹੋਇਆ ਕਿ ਇੱਕ ਵੀ ਚੀਜ਼ ਹਿੱਲੇ ਨਾ ਜੀ, ਜਿਵੇਂ ਇੱਥੇ ਚੁੰਡੀ ਮਾਰੋ ਨਾ ਤਾਂ ਸਾਰੇ ਪਿੰਡਾਂ 'ਚ ਤਕਲੀਫ ਹੁੰਦੀ ਹੈ, ਇੱਦਾਂ ਹੀ ਇੱਕ ਪਰਿਵਾਰ ਦਾ ਜੀ ਚੱਲ ਜਾਏ ਸਾਰੇ ਪਰਿਵਾਰ ਨੂੰ ਤਕਲੀਫ ਹੁੰਦੀ ਹੈ, ਇੱਕ ਦਿਨ 2 ਦਿਨ ਨਹੀਂ ਹੁੰਦੀ, ਤਾਂ ਉਮਰ ਹੁੰਦੀ। ਪਰ ਅਸੀਂ ਇਹਦੇ ਬਾਵਜੂਦ ਹੀ ਅਰਦਾਸ ਕਰਾਂਗੇ ਕਿ ਜਿਹੜੀ ਰੂਹ ਵਿਛੜ ਗਈ ਹੈ ਪਰਮਾਤਮਾ ਨੂੰ ਆਪਣੇ ਚਰਨੀ ਨਿਵਾਸ ਬਖਸ਼ੇ, ਇਸ ਆਨ ਜਾਣ ਦੇ ਚੱਕਰ ਤੋਂ ਮੁਕਤ ਰੱਖੇ ਤੇ ਤੁਹਾਨੂੰ ਵਾਹਿਗੁਰੂ ਅਕਾਲ ਪੁਰਖ ਜੀਸਸ ਜਿੰਨੇ ਵੀ ਤੁਸੀਂ ਮੰਨਦੇ ਹੋ, ਅੱਲਾ ਰੱਬ ਜੋ ਵੀ ਰੱਬ ਤੁਹਾਡੇ ਦਾ ਨਾਮ ਹੈਗਾ, ਤੁਹਾਨੂੰ ਹੌਸਲਾ ਬਖਸ਼ੇ ਕਿ ਤੁਸੀਂ ਇਸ ਸਦਮੇ ਚੋਂ ਬਾਹਰ ਨਿਕਲ ਸਕੋ। ਕੱਲ੍ਹ ਤੁਹਾਡੇ ਨਾਲ ਮੁਲਾਕਾਤ ਫੇਰ ਹੋਏਗੀ ਜੀ, ਤਦ ਤੱਕ ਆਗਿਆ ਦਿਓ। ਜੇ ਪ੍ਰੋਗਰਾਮ ਸਾਡੇ ਕੋਲੋਂ ਕੋਈ ਗਲਤ ਗੱਲ ਕਹੀ ਗਈ ਹੋਏ ਅਸੀਂ ਮਾਫੀ ਮੰਗਦੇ ਹਾਂ, ਪਰ ਅਸੀਂ ਇੱਕ ਵਾਰੀ ਤੁਹਾਨੂੰ ਫਿਰ ਇਹ ਦੱਸਣਾ ਚਾਹੁੰਦੇ ਕਿ ਅਸੀਂ ਇਸ ਪ੍ਰੋਗਰਾਮ ਜਿੰਨੇ ਵੀ ਡਾਟਾਜ਼ ਵਗੈਰਾ ਤੁਹਾਡੇ ਸ਼ੇਅਰ ਕਰਦੇ ਹਾਂ, ਅਸੀਂ ਉਹਦੀ ਕੋਈ ਵਾਰੰਟੀ ਨਹੀਂ ਲੈਂਦੇ। ਤੁਸੀਂ ਡਾਟਾ ਜਿਹੜਾ ਆਪਣਾ ਵੈਲੀਡੇਟ ਆਪਣੇ ਏਜੰਟ ਦੇ ਨਾਲ ਜਾਂ ਜਿਹਨਾਂ ਤੁਸੀਂ ਕੰਮ ਕਰਦੇ ਹੋ ਬਹਿ ਕੇ ਇੱਕ ਵਾਰੀ ਰਿਵਿਊ ਕਰ ਲਓ ਬਿਫੋਰ ਯੂ ਮੇਕ ਡਿਸੀਜ਼ਨ ਬੇਸਡ ਔਨ ਕੰਟੈਂਟ ਵੀ ਸ਼ੇਅਰ ਇਨ ਦਿਸ ਪ੍ਰੋਗਰਾਮ। ਤੁਸੀਂ ਮੇਰੇ ਨਾਲ ਗੱਲ ਕਰਨੀ ਹੈ, ਤੁਸੀਂ ਕਰ ਸਕਦੇ ਹੋ ਹਾਊਸਿੰਗ ਬਾਰੇ, ਮੌਰਗੇਜ ਬਾਰੇ। ਅਸੀਂ ਤੁਹਾਨੂੰ ਹਰ ਤਰ੍ਹਾਂ ਦੀ ਮੌਰਗੇਜ ਦਾ ਅਰੇਂਜਮੈਂਟ ਕਰ ਸਕਦੇ ਹਾਂ ਇਨ ਏ ਵੈਰੀ ਟਰਾਂਸਪੇਰੈਂਟ ਮੈਨਰ। ਜਿਹੜਾ ਮੇਰਾ ਮੇਨ ਪਰਪਸ ਹੈਗਾ ਜੀ ਉਹ ਇਹ ਹੈਗਾ ਕਿ ਤੁਹਾਨੂੰ ਇੱਕ ਇਹੋ ਜਿਹੀ ਸਰਵਿਸ ਦਿੱਤੀ ਜਾਵੇ ਜਿਹਨੂੰ ਤੁਸੀਂ ਇੰਜੋਏ ਕਰੋ ਅਤੇ ਬੇਧੜਕ ਹੋ ਕੇ ਹੋਰਾਂ ਨੂੰ ਸਾਡਾ ਨਾਮ ਤੁਸੀਂ ਅੱਗੇ ਰਿਕਮੈਂਡ ਕਰ ਸਕੋ ਕਿ ਉਹਨਾਂ ਕੋਲ ਜਾ ਕੇ ਤੁਸੀਂ ਬਿਜ਼ਨਸ ਜ਼ਰੂਰ ਕਰਿਓ। ਇਹੀ ਸਾਨੂੰ ਚਾਹੀਦਾ, ਇਹੀ ਸਾਡੀ ਕੋਰ ਵੈਲਿਊ ਹੈਗੀ ਆ। ਸੋ ਜੇ ਤੁਸੀਂ ਮਕਾਨ ਵੇਚਣਾ, ਮਕਾਨ ਸੈੱਲ ਕਰਨਾ ਤਾਂ ਯੂ ਕੈਨ ਬੈਨੀਫਿਟ ਫਰੋਮ ਮਾਈ 3 ਕੋਰ ਓਬਜੈਕਟਿਵਸ। ਜਿਹੜਾ ਸਭ ਤੋਂ ਪਹਿਲਾ ਸਾਡਾ ਕੋਰ ਓਬਜੈਕਟਿਵ ਹੈਗਾ ਉਹ ਇਹ ਹੈਗਾ ਕਿ ਅਸੀਂ ਜਿੰਨੇ ਵੱਧ ਤੋਂ ਵੱਧ ਕੁਆਲੀਫਾਈਡ ਬਾਇਰ ਤੁਹਾਡੇ ਮਕਾਨ ਦੇ ਅੰਦਰ ਲੈ ਕੇ ਜਾ ਸਕੀਏ ਡਿਊਰਿੰਗ ਦ ਲਿਸਟਿੰਗ ਪੀਰੀਅਡ। ਵੀ ਵਿਲ ਡੂ ਨਾਟ ਲੀਵ ਐਨੀ ਸਟੋਨ ਅਨਟਰਨਡ। ਦੂਸਰਾ ਜਿਹੜਾ ਸਾਡਾ ਮੇਰਾ ਮੁੱਖ ਕੋਰ ਮਕਸਦ ਹੈਗਾ, ਓਬਜੈਕਟਿਵ ਹੈਗਾ, ਉਹ ਇਹ ਹੈਗਾ ਕਿ ਅਸੀਂ ਤੁਹਾਨੂੰ ਇਨਫੋਰਮੇਸ਼ਨ ਨੌਲੇਜ ਦੇ ਵਿੱਚ ਰੱਖੀਏ ਹਮੇਸ਼ਾ ਕਿ ਤਾਂ ਕੀ ਮਕਾਨ ਤੁਹਾਡੇ 'ਤੇ ਹੋ ਰਿਹਾ ਕੀ ਨਹੀਂ ਹੋ ਰਿਹਾ, ਤਾਂ ਕਿ ਤੁਹਾਨੂੰ ਵੇਟ ਨਾ ਕਰਨੀ ਪਏ ਕਿਸੇ ਨੂੰ ਪੁੱਛਣੇ। ਕੋਈ ਕਮਿਊਨੀਕੇਸ਼ਨ ਇੱਕ ਬੜੀ ਵੱਡੀ ਪ੍ਰੋਬਲਮ ਹੈ ਸਾਡੀ ਇੰਡਸਟਰੀ ਦੇ ਵਿੱਚ ਕਿ 72 ਤੋਂ ਲੈ ਕੇ 80% ਜਿਹੜੇ ਸੈਲਰ ਹੈਗੇ ਆ ਉਹਨਾਂ ਵੱਲੋਂ ਇਹ ਕੰਪਲੇਂਟ ਸੁਣਨ 'ਚ ਆਈ ਹੈ ਕਿ ਇੱਕ ਵਾਰੀ ਲਿਸਟਿੰਗ ਲੈ ਕੇ ਜਾਣ ਤੋਂ ਬਾਅਦ ਸਾਡੇ ਨਾਲ ਕੋਈ ਕਮਿਊਨੀਕੇਸ਼ਨ ਹੀ ਨਹੀਂ ਰੱਖਿਆ ਜਾਂਦਾ। ਸੋ ਇਸ ਚੀਜ਼ ਤੋਂ ਅਸੀਂ ਤੁਹਾਨੂੰ ਮੁਕਤ ਕਰਾਂਗੇ। we will give you the best service possible so you will know every step of the way what's going on your house. ਤੀਸਰਾ ਜਿਹੜਾ ਕੋਰ ਆਬਜੈਕਟਿਵ ਹੈਗਾ ਉਹ ਹੈਗਾ ਅਸੀਂ ਤੁਹਾਡੇ ਤੇ ਬਾਇਰ ਦੇ ਵਿਚਕਾਰ ਇੱਕ ਨੈਗੋਸ਼ੀਏਸ਼ਨ ਕਰਨ ਲਈ ਤੁਹਾਨੂੰ ਅਸਿਸਟ ਕਰੀਏ ਐਜ਼ ਬੈਸਟ ਐਜ਼ ਵੀ ਕੈਨ ਐਟ ਐਨੀ ਪੁਆਇੰਟ। ਸਾਡੀ ਜਿਹੜੀ ਮੇਨ ਓਵਰਆਲ ਸਾਡਾ ਜਿਹੜਾ ਗੋਲ ਹੈਗਾ ਤੁਹਾਡਾ ਤੇ ਸਾਡਾ ਕਿ ਜਿਸ ਮਾਰਕੀਟ ਦੇ ਵਿੱਚ ਤੁਸੀਂ ਮਕਾਨ ਸੈੱਲ ਕਰ ਰਹੇ ਹੋ ਤੁਹਾਨੂੰ ਉਸ ਮਾਰਕੀਟ 'ਚ ਵੱਧ ਤੋਂ ਵੱਧ ਪ੍ਰਾਈਜ਼ ਮਿਲੇ ਤਾਂ ਕਿ ਤੁਹਾਨੂੰ ਫਿਊਚਰ 'ਚ ਇਹ ਨਾ ਲੱਗੇ ਕਿ ਆਈ ਹੈਵ ਬੀਨ ਅੰਡਰਸੋਲਡ। ਆਗਿਆ ਲੈਣੀ ਚਾਹਾਂਗੇ ਜੀ ਇਹਨਾਂ ਗੱਲਾਂ ਤੋਂ ਬਾਅਦ। ਸਾਡੇ ਜਿਹੜੇ ਸਪੋਂਸਰ ਹੈਗੇ ਆ ਸਰਬਜੀਤ ਕੌਰ ਲੁੱਦੜ 416 879 339 ਬਿਯੋਂਡ ਕੇਅਰ ਇੰਸ਼ੋਰੈਂਸ ਸੋਲੂਸ਼ਨ, ਅੰਮ੍ਰਿਤਪਾਲ ਸੁਰਾ 778999 1531 ਰੀਮੈਕਸ ਰੀਅਲਟਰ ਨੇ ਜੀ ਐਬਟਸਫੋਰਡ ਬੇਸਿਸ, ਰੂਪਾਲੀ ਗੁਲਾਟੀ ਸਿਨਰਜੀ ਇਮੀਗ੍ਰੇਸ਼ਨ 416 268 0596। ਉਸ ਤੋਂ ਇਲਾਵਾ ਸਾਡੇ ਨਾਲ ਜਿਹੜੇ ਜੁੜਦੇ ਆ ਜੀ ਆਪਣਾ ਮਦਨ ਚੌਹਾਨ ਜੀ ਫਾਈਨੈਂਸ਼ੀਅਲ ਐਡਵਾਈਜ਼ਰ, ਚੌਹਾਨ ਫਾਈਨੈਂਸਿਸ ਉਹਨਾਂ ਦੀ ਕੰਪਨੀ ਦਾ ਨਾਮ ਹੈ ਜੀ, 416 624 3210। ਤੁਸੀਂ ਉਹਨਾਂ ਨੂੰ ਜ਼ਰੂਰ ਸੰਪਰਕ ਕਰ ਸਕਦੇ ਹੋ ਕਿਸੇ ਤਰ੍ਹਾਂ ਦੀ ਸਰਵਿਸ ਲੈਣ ਵਾਸਤੇ। ਸਤਿ ਸ਼੍ਰੀ ਅਕਾਲ।